हेलो क्लास, टुडे वी आर गोइंग टू स्टार्ट अवर नेक्स्ट टॉपिक, प्रोजेक्ट रिपोर्ट प्रिपरेशन एंड टाइप्स ऑफ प्रोजेक्ट रिपोर्ट्स। दिस क्वेश्चन इज इम्पोर्टेंट फॉर 5 मार्क्स एज वेल एज फॉर 10 मार्क्स। सो लेट्स स्टार्ट। द फर्स्ट क्वेश्चन इज व्हाट इज प्रोजेक्ट रिपोर्ट। ए प्रोजेक्ट रिपोर्ट इज अ रिकॉर्ड ऑफ एनी सॉर्ट ऑफ प्रोजेक्ट, whether it is a school project, business project or research project। means ek project report jehdi hundi hai oh ek tarah na project di details store karan de layi banayi jandi hai। report means ek document hunda hai, theek hai, ohde vich project diyan sariyan details rakhniyan hai। hun kis tarah de project diyan details ho sakdiyan, school de vich assi projects banande si, science de projects banaye hai, math de model banande hunde si, oh cheezan jehdi assi karde si oh sare projects hi si, theek hai। बिजनेस प्रोजेक्ट्स ये आ जाते हैं, अगर असं कोई बिजनेस प्रोडक्ट न्यू लॉन्च करना चाहते हैं तो वह भी एक प्रोजेक्ट है साढ़े लिए, ठीक है। इस तो इलावा रिसर्च प्रोजेक्ट, अगर कुछ रिसर्च कर रहे हो लाइक तुसी किसी फील्ड के सॉफ्टवेयर के या फिर नैटवर्किंग कोई रिसर्च की है, दैन वो उस चीज़ दी डिटेल्स रखनी है, वह भी एक रिसर्च प्रोजेक्ट है, ठीक है। हुण किसी भी तरह का प्रोजेक्ट हो, स्कूल बिजनेस रिसर्च, मैं 3 कैटेगरीज डिफाइन की हैं, ठीक है। इस तो अलावा अगर कोई होर फर्दर कैटेगरीज डिफाइन करनी चाहो तो कर सकते हो। किसी भी तरह का प्रोजेक्ट हो, अगर असी पूरा एक डॉक्यूमेंट बना के एक रिकॉर्ड बना के सेव करिए, ठीक है, ताकि असी उन्हें फ्यूचर दे विच रेफरेंस कर सकी, ठीक है, वह होगा साडा एक प्रोजेक्ट रिपोर्ट। ए प्रोजेक्ट रिपोर्ट कैन बी रिटन अबाउट ऑलमोस्ट एनी टॉपिक, मतलब किसी भी टॉपिक के उत्ते हो सकता है। इन द फील्ड सच एज साइंस, साइंस का भी कोई प्रोजेक्ट हो सकता है, मार्केटिंग का भी कोई प्रोजेक्ट हो सकता है, एजुकेशन का भी कोई प्रोजेक्ट हो सकता है, एंड इंजीनियरिंग आते साडे सॉफ्टवेयर एंड हार्डवेयर का कंसैप्ट प्लस नैटवर्किंग का कंसैप्ट, ठीक है। ये सारे कंसैप्ट किसी भी कंसैप्ट का प्रोजेक्ट हो सकता है, तो उस टॉपिक के उत्ते जो असं कोई रिपोर्ट बनाने तो उस चीज़ को असी प्रोजेक्ट रिपोर्ट कहोंगे, ठीक है। यदि अगर सिंपलैसट डेफिनेशन समझी जाए प्रोजेक्ट रिपोर्ट की, प्लस देखा जाए कि ये किस किस तरह की डिटेल्स सेव करवाइया सी, तो वो एक लाइन लिखी हुई इतने मैं उन तो ज़्यादा वधी तरीके समझ आएगा। द डॉक्यूमेंट विच कंटेनस द रिक्वायर्ड डिटेल्स, एक डॉक्यूमेंट जिसे कुछ डिटेल्स है, किस तरह की डिटेल्स, सब तो पहला तो परसनल डिटेल्स ऑफ एंटरप्रेन्योर, मतलब जेड़ा परसन उस प्रोजेक्ट नो हैंडल कर रहा है, या इदा कह लो कि जिस परसन ने वो प्रोजेक्ट स्टार्ट किया है, ठीक है, उस परसन दिया खुद दिया डिटेल्स होनी जरूरी है। अगर कसी कह रहे हैं कि मैं कोई चीज़ प्रोडक्ट कोई सेल करनी है, ठीक है, मार्केट के पहला तो आड़ी खुद की कोई आइडेंटिटी होनी चाहिए, उस तो बाद ही कुछ सैल करोगे, ठीक है। इस करके परसनल डिटेल्स जरूर होनी चाहिए एंटरप्रेन्योर की सब तो पहले नंबर से। उस तो बाद द प्रोडक्ट टू बी मैनुफैक्चर्ड, मतलब हुण असीं बनाना की चाह रहे हैं प्रोडक्ट विच, या तो जरूरी नहीं कि इत्थे असीं प्रोडक्ट जिहड़ा है एक्चुअल कोई थिंग ही होएगी, मीनस कोई हार्ड प्रोडक्ट हार्डवेयर प्रोडक्ट ही होएगा, लाइक असीं एग्जाम्पल लै सकते हैं इत्थे कोई प्रोडक्ट मे बी कोई गिलास बनाना है या कोई मग बनाना है या कोई प्लेट्स बनानी है, ठीक है, ये भी एक प्रोडक्ट है। या फिर इदा कह लो किसी ने अगर कोई घर डिजाइन करना है वह भी एक प्रोडक्ट है। या अगर असी हुण अपने फील्ड की गल करिए इंजीनियरिंग की, तो इंजीनियरिंग दे विच जिहड़े भी असी सॉफ्टवेयर डिवेलप करते हैं, वैबसाइट्स डिवेलप करते हैं, ठीक है, वह सारे दे सारे जिहड़े प्रोडक्ट्स हुंदे आ, ठीक है। हुण उह जिहड़ा प्रोडक्ट असी मैनुफैक्चर करना है उस चीज़ के बारे भी असी लिखना है अपनी प्रोजेक्ट रिपोर्ट दे विच, तां ही सानूं पता लगेगा असी बनाया की है, ठीक है। नैक्सट रॉ मटीरियल, हुण अगर कोई प्रोडक्ट बनाना है, असी एग्जाम्पल लै लें, चलो जी एक कंपनी है जी ब्रिक्स बनाती है, ठीक है, ब्रिक्स मीन इट्टा बनाती है, ठीक है। हुण उहदे लई रॉ मटीरियल की चाहिए, उहनूं उह भी तो पता होना चाहिए। लाइक अगर कोई परसन है ए बी सी कोई परसन है, मतलब वो उहदियां डिटेल्स है ए बी सी, वह की काम करता कित्थे रहिंदा वह आएगा इस फील्ड दे विच। उस तो बाद दा प्रोडक्ट टू बी मैनुफैक्चर, उहने मैनुफैक्चर की करना है ब्रिक्स नूं मैनुफैक्चर करना है, ठीक है। रॉ मटीरियल उहदे लई की चाहिए उहनूं, ठीक है, वह सारा आएगा। लाइक वो मिट्टी की जरूरत है, उस तो बाद पट्ठा चाहिए उन्होंने बनाने के लिए, ठीक है, अग की बहुत जरूरत है, ठीक है, कोला बहुत चाहिए, और रॉ मटीरियल जेड़ा जेड़ा उन्होंने चाहिए वह सारा भी इतने इस रिपोर्ट के मैनशन करना पड़ेगा, ठीक है। नैक्सट मशीनस कि यूज करनी है एंड इक्विपमेंट्स किस तरह के यूज करने, उस शेप प्रोवाइड करने उस ब्रिक न
ਉਹ ਚੀਜ਼ ਜਿਹੜੀ ਹੈ ਉਹ ਵੀ ਅਸੀਂ ਡਿਫਾਈਨ ਕਰਨੀ ਹੈ ਆਪਣੀ ਪ੍ਰੋਜੈਕਟ ਰਿਪੋਰਟ ਦੇ ਵਿੱਚ। ਠੀਕ ਹੈ, ਦਾ ਸੋਰਸਿਸ ਆਫ ਫਾਈਨਾਂਸ, ਮਤਲਬ ਕਿੱਥੋਂ ਕਿੱਥੋਂ ਅਸੀਂ ਪੈਸੇ ਲਏ ਹੈ ਇਸ ਕੰਮ ਨੂੰ ਸਟਾਰਟ ਕਰਨ ਦੇ ਲਈ, ਜਾਂ ਕਿੱਥੋਂ ਕਿੱਥੋਂ ਪੈਸੇ ਆਣਗੇ ਜਦੋਂ ਅਸੀਂ ਇਹਨੂੰ ਵੇਚਾਂਗੇ ਉਸ ਚੀਜ਼ ਨੂੰ, ਉਹ ਚੀਜ਼ ਵੀ ਅਸੀਂ ਪ੍ਰੋਜੈਕਟ ਰਿਪੋਰਟ 'ਚ ਹੀ ਦੱਸਣੀ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਹੀ ਅਸੀਂ ਜਿਹੜਾ ਰਿਸੋਰਸਿਸ ਹੈਗੇ ਨਾ ਫਾਈਨਾਂਸ ਦੇ, ਇਹਦੇ ਵਿੱਚ ਹੀ ਆਉਂਦਾ ਹੈ ਕਿ ਸੈਲਰ ਕੌਣ ਹੋਏਗਾ ਐਂਡ ਬਾਇਰ ਕੌਣ ਹੋਏਗਾ। ਠੀਕ ਹੈ, ਸੋ ਪ੍ਰੋਜੈਕਟ ਰਿਪੋਰਟ, ਅਗਰ ਕੋਈ ਵੀ ਅਗਰ ਤੁਸੀਂ ਪ੍ਰੋਜੈਕਟ ਬਣਾ ਰਹੇ ਹੋ, ਕੋਈ ਚੀਜ਼ ਬਣਾ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਕੋਈ ਮੋਟਿਵ ਹੋਏਗਾ ਅਸੀਂ ਕਿਹਨੂੰ ਵੇਚਣੀ ਹੈ। ਠੀਕ ਹੈ, ਉਹ ਚੀਜ਼ ਇਸ ਫੀਲਡ 'ਚ ਆਉਂਦੀ ਹੈ। ਦੈਨ ਕੋਸਟ ਆਫ ਗੁੱਡਸ, ਕੀ ਤੁਸੀਂ ਉਹਦਾ ਪ੍ਰਾਈਸ ਰੱਖੋਗੇ? ਪ੍ਰਾਈਸ ਰੱਖਣ ਵੇਲੇ ਇੱਕ ਚੀਜ਼ ਧਿਆਨ ਜ਼ਰੂਰ ਰੱਖੋਗੇ ਤੁਸੀਂ ਕਿ ਜਿੰਨੀ ਮੇਰੇ ਪੈਸੇ ਲੱਗੇ ਆ ਉਸ ਤੋਂ ਜ਼ਿਆਦਾ ਹੀ ਮੈਂ ਪੈਸੇ ਲੈ ਕੇ ਕਿਸੇ ਨੂੰ ਦੇਵਾਂ। ਠੀਕ ਹੈ, ਲਾਈਕ ਅਗਰ ਕੋਈ ਚੀਜ਼ ਤੁਸੀਂ 5 ਰੁਪੀਸ ਦੀ ਲਈ ਹੈ, ਅਗਰ ਕਿਸੇ ਅੱਗੇ ਨੂੰ ਅੱਗੇ ਕਿਸੇ ਪਰਸਨ ਨੂੰ ਸੈਲ ਕਰਨੀ ਹੈ, ਤਾਂ ਤੁਸੀਂ 5 ਰੁਪੀਸ ਦੀ ਐਗਜੈਕਟ ਨਹੀਂ ਸੈਲ ਕਰੋਗੇ, ਜਾਂ ਕੋਈ ਕੇਸ ਹੋਏਗਾ ਜਦੋਂ 5 ਦੀ ਹੀ ਸੈਲ ਕਰੋਗੇ, ਅਦਰਵਾਈਜ਼ ਤੁਸੀਂ ਕਰੋਗੇ ਜਾਂ 6 ਦੀ ਸੈਲ ਕਰੋਗੇ ਜਾਂ ਉਸ ਤੋਂ ਵੱਧ ਦੀ ਸੈਲ ਕਰੋਗੇ। ਠੀਕ ਹੈ, ਸੋ ਕੋਸਟ ਜਿਹੜੀ ਗੁੱਡਸ ਦੀ, ਮੀਨਸ ਰੋ ਗੁੱਡ ਨਹੀਂ, ਫਾਈਨਲ ਪ੍ਰੋਡਕਟ ਜਿਹੜਾ ਬਣਿਆ ਉਹਦੀ ਕੋਸਟ ਵੀ ਡਿਫਾਈਨ ਕਰਨੀ ਕੰਪਲਸਰੀ ਹੈ ਪ੍ਰੋਜੈਕਟ ਰਿਪੋਰਟ ਦੇ ਵਿੱਚ ਹੀ। ਠੀਕ ਹੈ, ਮਾਰਕੀਟ ਡਿਮਾਂਡਸ ਆਫ ਪ੍ਰੋਡਕਟ, ਐਕਚੁਅਲ ਦੇ ਵਿੱਚ ਜਦੋਂ ਮਾਰਕੀਟ ਦੀ ਗੱਲ ਕੀਤੀ ਜਾਵੇ, ਤਾਂ ਮਾਰਕੀਟ ਡਜ਼ਨਟ ਮੀਨ ਕਿ ਸਿਰਫ ਅਸੀਂ ਜਿਹੜੀ ਮਾਰਕੀਟ 'ਚ ਜਾਂਦੇ ਹੋਈ ਵਾਲੀ। ਠੀਕ ਹੈ, ਕਿਉਂਕਿ ਜਿਹੜੇ ਸਾਡੇ ਹਾਰਡਵੇਅਰ ਸੋਫਟਵੇਅਰ ਦੇ ਕਨਸੈਪਟਸ ਹੈ ਉਹ ਉਸ ਮਾਰਕੀਟ 'ਚ ਨਹੀਂ ਵਿਕਦੇ। ਠੀਕ ਹੈ, ਉਹ ਕੰਪਨੀਜ਼ ਦੇ ਵਿੱਚ ਵਰਕ ਕਰਦੇ ਆ। ਸੋ ਇੱਥੇ ਮਾਰਕੀਟ ਦਾ ਮਤਲਬ ਕੋਈ ਵੀ ਪਰਸਨ ਜਾਂ ਕੋਈ ਵੀ ਕੰਪਨੀ ਜਿਹੜੀ ਉਸ ਸਾਡੇ ਪ੍ਰੋਡਕਟ ਨੂੰ ਬਾਏ ਕਰਨਾ ਚਾਹੇ। ਠੀਕ ਹੈ, ਹੁਣ ਇਸ ਤਰ੍ਹਾਂ ਦੀ ਕੋਈ ਕੰਪਨੀ ਅਗਰ ਹੋਏਗੀ ਜਾਂ ਕੋਈ ਵੀ ਇਸ ਤਰ੍ਹਾਂ ਦਾ ਪਰਸਨ ਹੋਏਗਾ ਜਿਹੜਾ ਅਸੀਂ ਸਾਡੇ ਪ੍ਰੋਜੈਕਟ ਨੂੰ ਬਾਏ ਕਰਨਾ ਚਾਹੇਗਾ, ਤਾਂ ਹੀ ਅਸੀਂ ਬਣਾਵਾਂਗੇ। ਠੀਕ ਹੈ, ਹੁਣ ਅਗਰ ਕੋਈ ਪਰਸਨ, ਬ੍ਰਿਕਸ ਦੀ ਇਗਜ਼ੈਂਪਲ ਆਈ ਸੀ, ਅਗਰ ਕਿਸੇ ਪਰਸਨ ਜਿਹਨੇ ਖੋਲ੍ਹਿਆ ਹੈ ਬ੍ਰਿਕਸ ਦਾ ਆਪਣਾ ਕੰਮ, ਠੀਕ ਹੈ, ਅਗਰ ਉਹਦੇ ਕੋਲ ਮਾਰਕੀਟ ਡਿਮਾਂਡ ਹੀ ਨਹੀਂ ਹੈ, ਮਤਲਬ ਲੋਕ ਉੱਥੋਂ ਦੇ ਬ੍ਰਿਕਸ ਖਰੀਦਣਾ ਹੀ ਨਹੀਂ ਚਾਹੁੰਦੇ, ਤਾਂ ਉਹ ਬ੍ਰਿਕਸ ਬਣਾ ਬਣਾ ਕੇ ਕਰੇਗਾ ਹੀ ਕੀ, ਸੰਭਾਲ ਕੇ ਥੋੜ੍ਹੀ ਰੱਖੇਗਾ। ਸੋ ਉਹਨੂੰ ਪਤਾ ਹੋਣਾ ਚਾਹੀਦਾ ਕਿ ਮਾਰਕੀਟ 'ਚ ਡਿਮਾਂਡ ਕਿੰਨੀ ਹੈ। ਇਹ ਨਾ ਹੋਵੇ ਕਿ ਉਹ ਇੰਨੀਆਂ ਬ੍ਰਿਕਸ ਬਣਾ ਦੇ ਕਿ ਬਾਅਦ 'ਚੋਂ ਵੇਚੀਆਂ ਨਾ ਜਾਣ, ਜਾਂ ਫਿਰ ਇਹ ਨਾ ਹੋਵੇ ਕਿ ਉਹ ਇੱਕ ਦਿਨ ਦੇ ਵਿੱਚ 4-5 ਬ੍ਰਿਕਸ ਹੀ ਬਣਾਵੇ ਅਤੇ ਉਹਨੂੰ ਡਿਮਾਂਡ ਜ਼ਿਆਦਾ ਹੋਵੇ, ਉਹ ਸਪਲਾਈ ਘੱਟ ਕਰ ਪਾ ਰਹੇ ਹੋਵੇ। ਠੀਕ ਹੈ, ਮਾਰਕੀਟ ਡਿਮਾਂਡਸ ਨੂੰ ਧਿਆਨ 'ਚ ਰੱਖਣਾ ਸਭ ਤੋਂ ਇੰਪੋਰਟੈਂਟ ਪਾਰਟ ਹੈ ਪ੍ਰੋਜੈਕਟ ਦਾ। ਠੀਕ ਹੈ, ਲਾਸਟ ਹੈ ਪ੍ਰੋਫਿਟ। ਹੁਣ ਅਗਰ ਕੋਈ ਕੰਮ ਕਰ ਰਿਹਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਪ੍ਰੋਫਿਟ ਜ਼ਰੂਰ ਹੋਣਾ ਚਾਹੀਦਾ ਅਗਲੇ ਨੂੰ। ਠੀਕ ਹੈ, ਕਈ ਕੇਸਿਸ ਦੇ ਵਿੱਚ ਲੋਸ ਹੁੰਦਾ ਹੈ, ਬਟ ਪ੍ਰੋਫਿਟ ਹਰ ਕਿਸੇ ਦਾ ਮੋਟਿਵ ਇਹੀ ਹੁੰਦਾ ਕਿ ਮੈਂ ਪ੍ਰੋਫਿਟ ਲਵਾਂ, ਕਿਉਂਕਿ ਇੱਕ ਐਂਟਰਪ੍ਰੀਨੋਰ ਜਦੋਂ ਵੀ ਆਪਣਾ ਕੰਮ ਸ਼ੁਰੂ ਕਰਦਾ ਨਾ, ਤਾਂ ਉਹ ਹਮੇਸ਼ਾ ਪ੍ਰੋਫਿਟ ਗੇਨ ਕਰਨ ਦੇ ਲਈ ਹੀ ਕਰਦਾ। ਸੋ ਇਸ ਪ੍ਰੋਜੈਕਟ ਦੇ ਨਾਲ ਕੀ ਪ੍ਰੋਫਿਟ ਹੋਏਗਾ ਵੀ ਉਹ ਇੰਨਾ ਕੰਮ ਕਰਕੇ ਉਸ ਪ੍ਰੋਜੈਕਟ ਨੂੰ ਡਿਵੈਲਪ ਕਰ ਰਿਹਾ, ਉਹ ਚੀਜ਼ ਵੀ ਅਸੀਂ ਪ੍ਰੋਜੈਕਟ ਰਿਪੋਰਟ ਦੇ ਵਿੱਚ ਮੈਂਸ਼ਨ ਕਰਨੀ ਹੈ। ਠੀਕ ਹੈ, ਹੁਣ ਜਦੋਂ ਆਹ ਸਾਰੀਆਂ ਚੀਜ਼ਾਂ ਇੱਕ ਰਿਪੋਰਟ, ਮਤਲਬ ਇੱਕ ਡਾਕੂਮੈਂਟ ਦੇ ਵਿੱਚ ਅਸੀਂ ਰੱਖ ਦਿੱਤੀਆਂ, ਤਾਂ ਉਸ ਡਾਕੂਮੈਂਟ ਨੂੰ ਅਸੀਂ ਕਹਾਂਗੇ ਪ੍ਰੋਜੈਕਟ ਰਿਪੋਰਟ। ਠੀਕ ਹੈ, ਨੈਕਸਟ, ਪ੍ਰੋਜੈਕਟ ਇਜ਼ ਏ ਪ੍ਰੋਸੈਸ ਇਨਵੋਲਵਿੰਗ ਐਫਰਟਸ ਆਫ ਏ ਟੀਮ ਆਫ ਐਕਸਪਰਟਸ ਬਿਲੋਂਗਿੰਗ ਟੂ ਡਿਫਰੈਂਟ ਏਰੀਆਜ਼ ਆਫ ਸਪੈਸ਼ਲਾਈਜੇਸ਼ਨ। ਮੀਨਸ ਅਗਰ ਇੱਕ ਪ੍ਰੋਜੈਕਟ ਹੈ, ਅਗਰ ਅਸੀਂ ਇੱਕ ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ, ਤਾਂ ਜ਼ਰੂਰੀ ਨਹੀਂ ਉਸ ਪ੍ਰੋਜੈਕਟ ਦੇ ਵਿੱਚ ਸੇਮ ਇੰਟਰਸਟ ਵਾਲੇ ਬੰਦੇ ਹੀ ਇੰਕਲੂਡ ਹੋਣ। ਲਾਈਕ ਅਗਰ ਤੁਸੀਂ ਅਗੇਨ ਸੇਮ ਐਗਜ਼ਾਮਪਲ ਨਾਲ ਹੀ ਸਮਝਦੇ ਹਾਂ, ਅਗਰ ਬ੍ਰਿਕਸ ਬਣਾਉਣ ਦੀ ਕੰਪਨੀ ਹੀ ਖੋਲ੍ਹੀ ਕਿਸੇ ਨੇ, ਠੀਕ ਹੈ, ਹੁਣ ਉਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੇ ਟੀਮ ਦੇ ਪਰਸਨ ਦਾ ਹੋਣਾ ਜ਼ਰੂਰੀ ਹੈ ਬ੍ਰਿਕਸ ਬਣਾਉਣ ਦੇ ਲਈ? ਸਭ ਤੋਂ ਪਹਿਲਾਂ ਤਾਂ ਜਿਹੜੇ ਜਿਨ੍ਹਾਂ ਨੂੰ ਉਸ ਬ੍ਰਿਕ ਨੂੰ ਐਕਚੁਅਲ ਦੇ ਵਿੱਚ ਸ਼ੇਪ ਦੇਣੀ ਆਉਂਦੀ ਹੋਵੇ, ਬ੍ਰਿਕ ਬਣਾਉਣ ਦੇ ਲਈ ਜੋ ਮਟੀਰੀਅਲ ਚਾਹੀਦਾ ਉਹਦੀ ਪਰਖ ਹੋਵੇ ਉਹਨੂੰ, ਠੀਕ ਹੈ, ਉਹਨੂੰ ਕਿਸ ਤਰੀਕੇ ਨਾਲ ਬਣਾਉਣਾ, ਉਸ ਚੀਜ਼ ਨੂੰ ਸਮਝ ਹੋਵੇ ਜਿਸ ਪਰਸਨ ਨੂੰ। ਆਹ ਤਾਂ ਹੋ ਗਏ ਇੱਕ ਕੈਟੇਗਰੀ ਦੇ ਪਰਸਨ ਜਿਨ੍ਹਾਂ ਨੂੰ ਬ੍ਰਿਕਸ ਦੀ ਨੌਲੇਜ ਹੈ, ਬਟ ਜ਼ਰੂਰੀ ਤਾਂ ਨਹੀਂ ਕਿ ਉਹਨਾਂ ਨੂੰ ਮਾਰਕੀਟ ਸਰਵੇ ਦੀ ਨੌਲੇਜ ਹੋਵੇ ਕਿ ਮਾਰਕੀਟ 'ਚ ਕਿੱਦਾਂ ਵੇਚਣੀ ਹੈ। ਠੀਕ ਹੈ, ਮਾਰਕੀਟਿੰਗ ਦੀ ਨੌਲੇਜ ਨਾ ਹੋਵੇ ਕੀ ਪਤਾ ਉਹਨੂੰ, ਹੁਣ ਉਹਦੇ ਲਈ ਮਾਰਕੀਟਿੰਗ ਵਾਲੇ ਪਰਸਨ ਹੋਣਾ ਜ਼ਰੂਰੀ ਹੈ। ਠੀਕ ਹੈ, ਹੁਣ ਅਗਰ ਕੋਈ ਪਰਸਨ ਉਹਦੀ ਐਡਵਰਟਾਈਜ਼ਮੈਂਟ ਕਰਨਾ ਚਾਹੁੰਦਾ ਹੈ, ਤਾਂ ਉਹਦੇ ਲਈ ਐਡਵਰਟਾਈਜ਼ਮੈਂਟ ਦੇ ਲਈ ਅਲੱਗ ਟੀਮ ਮੈਂਬਰਸ ਹੋਣਗੇ। ਠੀਕ ਹੈ, ਉਸ ਤੋਂ ਬਾਅਦ ਅਗਰ ਹੁਣ ਕੋਈ ਕੰਪਨੀ ਖੋਲ੍ਹ ਰਿਹਾ ਕੋਈ ਪਰਸਨ, ਤਾਂ ਉਹਨੂੰ ਗੌਰਮੈਂਟ ਤੋਂ ਅਪਰੂਵਲ ਲੈਣੀ ਪੈਂਦੀ। ਹੁਣ ਗੌਰਮੈਂਟ ਤੋਂ ਅਪਰੂਵਲ ਲੈਣ ਦੇ ਲਈ ਵੀ ਬਹੁਤ ਟ੍ਰਿਕਸ ਯੂਜ਼ ਕਰਨੇ ਪੈਂਦੇ ਆ। ਠੀਕ ਹੈ, ਉਹਦੇ ਲਈ ਵੀ ਕੁਝ ਸਪੈਸ਼ਲਾਈਜ਼ ਪਰਸਨ ਹੀ ਹੁੰਦੇ ਨੇ ਜਿਹੜੇ ਗੌਰਮੈਂਟ ਤੋਂ ਅਪਰੂਵਲ ਲੈਂਦੇ ਨੇ। ਠੀਕ ਹੈ, ਸੋ ਪ੍ਰੋਜੈਕਟ ਦੇ ਵਿੱਚ ਐਫਰਟਸ ਲੱਗਦੇ ਆ ਟੀਮ ਆਫ ਐਕਸਪਰਟਸ ਦੇ, ਐਕਸਪਰਟਸ ਹੁੰਦੇ ਆ ਬਟ ਡਿਫਰੈਂਟ ਏਰੀਆ ਆਫ ਸਪੈਸ਼ਲਾਈਜੇਸ਼ਨ ਦੇ, ਅਲੱਗ ਅਲੱਗ ਸਪੈਸ਼ਲਾਈਜੇਸ਼ਨ ਹੁੰਦੀ ਸਭ ਦੀ, ਬਟ ਉਹ ਸਾਰੇ ਇਕੱਠੇ ਇੱਕ ਦੂਸਰੇ ਨਾਲ ਮਿਲ ਕੇ ਕੰਮ ਕਰਦੇ ਨੇ, ਤਾਂ ਇੱਕ ਪ੍ਰੋਜੈਕਟ ਬਣਦਾ। ਠੀਕ ਹੈ,
ਹੁਣ ਕਿਹੜੇ ਕਿਹੜੇ ਪਰਸਨਸ ਉਸ ਟੀਮ ਦੇ ਵਿੱਚ ਹੋ ਸਕਦੇ ਆ ਉਹ ਦੇਖਦੇ ਹਾਂ। ਪ੍ਰੋਜੈਕਟ ਰਿਪੋਰਟ ਦੀ ਅਗਰ ਟੀਮ ਦੀ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਆਉਂਦਾ ਹੈ ਸਾਡਾ ਪ੍ਰੋਜੈਕਟ ਮੈਨੇਜਰ ਲੀਡਰ, ਠੀਕ ਹੈ। ਕਿਉਂਕਿ ਅਗਰ ਕੋਈ ਪ੍ਰੋਜੈਕਟ ਬਣਾਉਣਾ ਉਹਦੇ ਵਿੱਚ ਇੱਕ ਲੀਡਰ ਜਿਹੜਾ ਹੈ ਨਾ ਉਹਦਾ ਰੋਲ ਤੁਹਾਨੂੰ ਪਤਾ ਹੈ ਕਿ ਲੀਡਰ ਦਾ ਕੀ ਰੋਲ ਹੁੰਦਾ, ਠੀਕ ਹੈ। ਲੀਡਰਸ਼ਿਪ ਕਿੰਨੀ ਇੰਪੋਰਟੈਂਟ ਹੈ ਕਿਸੇ ਵੀ ਕੰਮ ਨੂੰ ਪਰਫੋਰਮ ਕਰਨ ਦੇ ਲਈ, ਠੀਕ ਹੈ। ਉਹੀ ਕੰਮ ਇੱਥੇ ਪ੍ਰੋਜੈਕਟ ਮੈਨੇਜਰ ਦਾ ਹੈ। ਪ੍ਰੋਜੈਕਟ ਮੈਨੇਜਰ ਜਿਹੜਾ ਉਹਨੇ ਦੇਖਣਾ ਹੈ ਕਿ ਕਿਹੜੇ ਪਰਸਨ ਨੇ ਕੀ ਕੰਮ ਕਰਨਾ ਹੈ, ਕਿਸ ਤਰੀਕੇ ਨਾਲ ਉਹਨੇ ਕਰਨਾ ਹੈ, ਠੀਕ ਹੈ, ਕਿਸ ਤਰੀਕੇ ਨਾਲ ਉਹਨੇ ਆਪਣੇ ਕੰਮ ਨੂੰ ਵੰਡਣਾ ਹੈ ਸਾਰਿਆਂ ਦੇ ਵਿੱਚ, ਅਤੇ ਸਾਰਿਆਂ ਕੋਲੋਂ ਕੰਮ ਐਕਚੁਅਲ 'ਚ ਪਰਫੋਰਮ ਵੀ ਕਰਵਾਉਣਾ ਹੈ। ਪਲੱਸ ਜਿੱਥੇ ਜਿੱਥੇ ਜ਼ਰੂਰਤ ਪਵੇ ਆਪਣੇ ਟੀਮ ਮੈਂਬਰਸ ਦਾ ਮੋਰੈਲ ਵੀ ਬਿਲਡ ਕਰਨਾ ਹੈ। ਇਹ ਸਾਰੇ ਕੰਮ ਜਿਹੜੇ ਆ ਉਹ ਪ੍ਰੋਜੈਕਟ ਮੈਨੇਜਰ ਦੇ ਆ, ਠੀਕ ਹੈ। ਨੈਕਸਟ ਆਉਂਦਾ ਪ੍ਰੋਜੈਕਟ ਐਗਜੀਕਿਊਸ਼ਨ ਟੀਮ ਮੈਂਬਰਸ। ਇਹਦੇ ਵਿੱਚ ਆਉਂਦੇ ਉਹ ਪਰਸਨ ਜਿਹੜੇ ਐਕਚੁਅਲ ਦੇ ਵਿੱਚ ਉਸ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਨੇ। ਮਤਲਬ ਅਸੀਂ ਅਗਰ ਬ੍ਰਿਕਸ ਦੀ ਐਗਜ਼ਾਮਪਲ ਲੈਂਦੇ ਆ, ਕਿਸੇ ਨੇ ਇੱਕ ਪਰਸਨ ਨੇ ਆਈਡੀਆ ਦਿੱਤਾ ਕਿ ਬ੍ਰਿਕਸ ਬਣਾਉਣੀ ਆ, ਉਹਨਾਂ ਦੇ ਵਿੱਚ ਜਿਹਨੇ ਆਈਡੀਆ ਦਿੱਤਾ ਉਹ ਲੀਡਰ ਬਣ ਗਿਆ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਕਿੱਦਾਂ ਬਣਾਉਣੀ ਆ, ਉਹਨੇ ਸਾਰਿਆਂ ਦੇ ਕੋਲੋਂ ਕੰਮ ਕਰਵਾਉਣਾ, ਖੁਦ ਸਾਰੇ ਕੰਮ ਨਹੀਂ ਕਰੇਗਾ, ਠੀਕ ਹੈ। ਸੋ ਉਹਨੇ ਜਿਹੜੇ ਐਗਜੀਕਿਊਸ਼ਨ ਟੀਮ ਹੈ ਉਹਨਾਂ ਸਾਰਿਆਂ ਪਰਸਨਸ ਨੂੰ ਦੱਸ ਦਿੱਤਾ ਕਿ ਤੁਸੀਂ ਬ੍ਰਿਕਸ ਬਣਾਉਣੀ ਹੈ, ਉਹਦਾ ਸਾਰਾ ਫਾਰਮੂਲਾ ਇਹ ਹੈ ਐਂਡ ਇਸ ਤਰੀਕੇ ਨਾਲ ਬਣਾਉਣੀ ਹੈ, ਸਟੈਪਸ ਇਹ ਇਹ ਯੂਜ਼ ਕਰਨੇ ਤਾਂ ਬ੍ਰਿਕ ਤੁਹਾਡੀ ਸਹੀ ਬਣੇਗੀ, ਠੀਕ ਹੈ। ਐਗਜੀਕਿਊਸ਼ਨ ਨੇ ਉਸ ਬ੍ਰਿਕ ਨੂੰ ਐਕਚੁਅਲ 'ਚ ਬਣਾਉਣਾ ਹੈ। ਉਸ ਤੋਂ ਬਾਅਦ ਮਾਰਕੀਟ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ ਕਿ ਐਕਚੁਅਲ ਦੇ ਵਿੱਚ ਬ੍ਰਿਕ ਦੀ ਜ਼ਰੂਰਤ ਹੈ ਮਾਰਕੀਟ ਵਿੱਚ ਜਾਂ ਨਹੀਂ ਹੈ, ਜਾਂ ਇੱਦਾਂ ਤਾਂ ਨਹੀਂ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਐਂਡ ਅਸੀਂ ਬਹੁਤ ਘੱਟ ਲਿਮਿਟਿਡ ਪ੍ਰੋਡਕਟਸ ਬਣਾ ਰਹੇ ਹਾਂ, ਠੀਕ ਹੈ। ਉਸ ਟਾਈਮ 'ਤੇ ਆਪਣੀ ਜਿਹੜੀ ਪ੍ਰੋਡਕਟੀਵਿਟੀ ਵੀ ਇਨਕਰੀਜ਼ ਕਰਨੀ ਹੈ। ਮਾਰਕੀਟ ਐਨਾਲਿਸਿਸ ਜਿਹੜਾ ਹੈ ਉਹ ਮਾਰਕੀਟ ਐਨਾਲਿਸਟ ਕਰਦਾ ਹੈ। ਉਹਨੇ ਕੀ ਕਰਨਾ ਹੈ, ਮਾਰਕੀਟ ਦੇ ਵਿੱਚ ਜਾ ਕੇ ਸਰਵੇ ਕਰਨਾ ਹੈ ਕਿ ਮਾਰਕੀਟ ਸਟ੍ਰੈਟਜੀ ਕੀ ਚੱਲ ਰਹੀ ਹੈ ਇਸ ਟਾਈਮ 'ਤੇ। ਪਲੱਸ ਇਹਨੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿ ਜਿਹੜੀ ਬ੍ਰਿਕਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਉਹ ਉਸ ਕੋਸਟ ਦੇ ਅਕੋਰਡਿੰਗ ਸਹੀ ਹੈ। ਕਿਤੇ ਇੱਦਾਂ ਤਾਂ ਨਹੀਂ ਕਿ ਮਾਰਕੀਟ ਦੇ ਨਾਲੋਂ ਸਾਡੀ ਕੋਸਟ ਬਹੁਤ ਜ਼ਿਆਦਾ ਹੋਵੇ ਜਾਂ ਬਹੁਤ ਹੀ ਘੱਟ ਹੋਵੇ, ਠੀਕ ਹੈ। ਉਹ ਸਾਰਾ ਕੰਮ ਮਾਰਕੀਟ ਐਨਾਲਿਸਟ ਕਰੇਗਾ। ਹੁਣ ਉਹ ਕੰਮ ਸਾਡੇ ਪ੍ਰੋਜੈਕਟ ਦੇ ਟੀਮ ਮੈਂਬਰਸ ਨਹੀਂ ਕਰਨਗੇ, ਇਸ ਕਰਕੇ ਉਹਦੇ ਲਈ ਮਾਰਕੀਟ ਐਨਾਲਿਸਟ ਅਲੱਗ ਪਰਸਨ ਰੱਖਦੇ ਆ, ਠੀਕ ਹੈ। ਨੈਕਸਟ ਹੈ ਇੰਡਸਟਰੀਅਲ ਇਕੋਨੋਮਿਸਟ। ਇਕੋਨੋਮਿਸਟ ਦਾ ਕੰਮ ਹੈ ਪੈਸੇ ਦਾ ਪ੍ਰਬੰਧ ਕਰਨਾ ਆਪਣੇ ਕੰਮ ਦੇ ਲਈ, ਠੀਕ ਹੈ। ਇਹ ਨਾ ਹੋਵੇ ਕਿ ਜਿਸ ਟਾਈਮ ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਉਸ ਟਾਈਮ ਸਾਡੇ ਕੋਲ ਪੈਸਾ ਹੀ ਨਹੀਂ ਹੈ, ਠੀਕ ਹੈ। ਇਕੋਨੋਮੀ ਸਹੀ ਰੱਖਣੀ ਆਪਣੀ ਇੰਡਸਟਰੀ ਦੀ, ਉਹ ਸਾਰਾ ਜਿਹੜਾ ਕੰਮ ਹੈ ਮਤਲਬ ਅਕਾਊਂਟਸ ਦਾ ਕੰਮ ਹੈ ਜਿਹੜਾ ਉਹਦਾ ਮੈਨੇਜਰ ਜਿਹੜਾ ਹੈ ਮੇਨ ਉਹ ਹੈ ਇੰਡਸਟਰੀਅਲ ਇਕੋਨੋਮਿਸਟ, ਠੀਕ ਹੈ। ਹੁਣ ਇਹਦੇ ਅੰਡਰ ਕੰਮ ਕਰਦਾ ਹੈ ਮੈਨੇਜਿੰਗ ਅਕਾਊਂਟ ਓਫੀਸ਼ੀਅਲ। ਇਹਨੇ ਕੀ ਕਰਨਾ ਹੈ, ਸਿਰਫ ਔਰ ਸਿਰਫ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਕਿੰਨੇ ਪੈਸੇ ਆਏ ਅਤੇ ਕਿੰਨੇ ਗਏ, ਮਤਲਬ ਕਿੰਨੇ ਪੈਸੇ ਲੱਗੇ ਮੈਨੂੰ ਰੋ ਮਟੀਰੀਅਲ 'ਤੇ ਐਂਡ ਆਪਣੇ ਜਿੰਨੇ ਵੀ ਪ੍ਰੋਡਕਟਸ ਮੈਂ ਯੂਜ਼ ਕਰ ਰਿਹਾ ਹਾਂ ਉਹਨਾਂ 'ਤੇ ਕਿੰਨੀ ਬਿਜਲੀ ਯੂਜ਼ ਹੋਈ ਅਤੇ ਉਸ ਬਿਜਲੀ ਦੇ ਅਕੋਰਡਿੰਗ ਕਿੰਨੇ ਪੈਸੇ ਲੱਗੇ, ਸਾਡੇ ਕਿੰਨਾ ਬਿੱਲ ਆਇਆ, ਠੀਕ ਹੈ। ਇਸ ਤਰ੍ਹਾਂ ਦਾ ਕੰਮ ਜਿਹੜਾ ਮਾਰਕੀਟ ਮੈਨੇਜਮੈਂਟ ਅਕਾਊਂਟਿੰਗ ਓਫੀਸ਼ੀਅਲ ਹੈ ਜਿਹੜਾ ਉਹਨੇ ਕਰਨਾ ਹੈ, ਠੀਕ ਹੈ। ਇਹਨੇ ਮੈਨੇਜਮੈਂਟ ਰੱਖਣੀ ਹੈ ਕਿ ਜਿੰਨੇ ਪੈਸੇ ਲਗਾ ਰਹੇ ਹਾਂ ਐਕਚੁਅਲ 'ਚ ਉਨੇ ਪੈਸੇ ਆਉਂਦੇ ਹੋਣੇ ਚਾਹੀਦੇ ਆ। ਇਹਨੇ ਸਿਰਫ ਲਿਆ ਕੇ ਦੇਣੇ ਆ ਜਾਂ ਫਿਰ ਪ੍ਰੋਵਾਈਡ ਕਰਨੇ ਆ, ਠੀਕ ਹੈ, ਸਾਹਮਣੇ ਵਾਲੇ ਪਰਸਨ ਨੂੰ। ਬਟ ਇਹਨੇ ਇਹਦੇ ਕੰਮ ਨੂੰ ਮੈਨੇਜ ਕਰਕੇ ਰੱਖਣਾ ਹੈ, ਮੈਨੇਜਮੈਂਟ ਕਰਨਾ ਹੈ, ਠੀਕ ਹੈ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹੋ ਕਿ ਇਹ PA ਹੈ ਇਹਦਾ, ਠੀਕ ਹੈ। ਨੈਕਸਟ ਹੈ ਗੌਰਮੈਂਟ ਅਫੀਸ਼ੀਅਲਸ। ਗੌਰਮੈਂਟ ਅਫੀਸ਼ੀਅਲਸ ਦਾ ਕੀ ਕੰਮ ਹੈ, ਇਹਨਾਂ ਨੇ ਸਾਡੇ ਜਿਹੜੇ ਪ੍ਰੋਜੈਕਟ ਸੀਗਾ, ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਗੌਰਮੈਂਟ ਨੂੰ ਉਸ ਪ੍ਰੋਜੈਕਟ ਤੋਂ ਕੋਈ ਪ੍ਰੋਬਲਮ ਨਾ ਹੋਵੇ। ਪਲੱਸ ਅਗਰ ਕਦੀ ਗੌਰਮੈਂਟ ਦੇ ਕੋਲੋਂ ਅਪਰੂਵਲ ਲੈਣਾ ਪਏ ਤਾਂ ਉਹ ਵੀ ਗੌਰਮੈਂਟ ਅਫੀਸ਼ੀਅਲਸ ਹੀ ਪ੍ਰੋਵਾਈਡ ਕਰਨਗੇ, ਠੀਕ ਹੈ। ਇਹ ਸੀ ਸਾਡੇ ਸਾਰੇ ਟੀਮ ਦੇ ਮੈਂਬਰਸ। ਹੁਣ ਇਹਨਾਂ ਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਹੈ, ਪ੍ਰੋਜੈਕਟ ਟੀਮ ਦੇ ਜਿਹੜੇ ਮੈਂਬਰਸ ਹੈ ਨਾ ਉਹ ਡੈਡੀਕੇਟਿਡ ਵੀ ਹੋ ਸਕਦੇ ਆ ਐਂਡ ਪਾਰਟ ਟਾਈਮ ਵੀ ਹੋ ਸਕਦੇ ਆ। ਮਤਲਬ ਡੈਡੀਕੇਟਿਡ ਮੀਨਸ ਜਿਹੜੇ ਫੁੱਲ ਟਾਈਮ ਹੋਣਗੇ, ਠੀਕ ਹੈ, ਮਤਲਬ ਉਹਨਾਂ ਨੇ ਸਾਰਾ ਦਿਨ ਕੰਮ ਕਰਨਾ ਹੈ ਐਂਡ ਸਿਰਫ ਔਰ ਸਿਰਫ ਪ੍ਰੋਜੈਕਟ 'ਤੇ ਹੀ ਕੰਮ ਕਰਨਾ। ਪਾਰਟ ਟਾਈਮ ਪਰਸਨ ਉਹ ਹੋਣਗੇ ਜਿਨ੍ਹਾਂ ਨੂੰ ਅਸੀਂ ਥੋੜ੍ਹੀ ਦੇਰ ਲਈ ਹਾਇਰ ਕਰਾਂਗੇ ਤਾਂ ਕਿ ਸਾਨੂੰ ਉਸ ਟਾਈਮ 'ਤੇ ਜਿਹੜੀ ਇਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਲਾਈਕ ਲੇਬਰ ਜਿਹੜੀ ਹੈ ਉਹ ਪਾਰਟ ਟਾਈਮ ਹੋਏਗੀ। ਪਾਰਟ ਟਾਈਮ ਮੀਨਸ ਉਹ ਹਮੇਸ਼ਾ ਲਈ ਨਹੀਂ ਆਪਾਂ ਰੱਖੀ, ਟੈਂਪਰਰੀ ਬੇਸਿਸ 'ਤੇ ਰੱਖੀ ਹੈ, ਪਰਮਾਨੈਂਟ ਨਹੀਂ ਹੈ। ਡੈਡੀਕੇਟਿਡ ਜਿਹੜੇ ਹੋਣਗੇ ਉਹ ਪਰਮਾਨੈਂਟ ਹੋਣਗੇ ਸਾਡੇ, ਠੀਕ ਹੈ। ਦੋ ਤਰ੍ਹਾਂ ਦੀ ਕੈਟੇਗਰੀਜ਼ ਹੈ, ਡੈਡੀਕੇਟਿਡ ਐਂਡ ਪਾਰਟ ਟਾਈਮ। ਹੁਣ ਇਹਨਾਂ ਵਿੱਚੋਂ ਕਿਹਨੂੰ ਕਿਹਨੂੰ ਡੈਡੀਕੇਟਿਡ ਰੱਖਣਾ, ਕਿਹਨੂੰ ਪਾਰਟ ਟਾਈਮ, ਇਹ ਸਾਰਾ ਦਾ ਸਾਰਾ ਪ੍ਰੋਜੈਕਟ ਮੈਨੇਜਰ ਹੀ ਡਿਸਾਈਡ ਕਰੇਗਾ, ਠੀਕ ਹੈ। ਨੈਕਸਟ ਨੀਡ ਆਫ ਪ੍ਰੋਜੈਕਟ ਰਿਪੋਰਟ। ਹੁਣ ਅਗਰ ਪ੍ਰੋਜੈਕਟ ਰਿਪੋਰਟ ਬਣਾ ਰਹੇ ਹਾਂ ਤਾਂ ਉਹਦਾ ਜ਼ਰੂਰਤ ਕੀ ਹੈ ਬਣਾਉਣ ਦੀ? ਸਭ ਤੋਂ ਪਹਿਲਾਂ ਤਾਂ ਜ਼ਰੂਰਤ ਦਾ ਮੇਨ ਰੀਜ਼ਨ ਹੈ ਸਿਲੈਕਸ਼ਨ ਆਫ ਸੂਟੇਬਲ ਟੈਕਨੋਲੋਜੀ। ਅਗਰ ਪ੍ਰੋਜੈਕਟ ਬਣਾ ਰਹੇ ਹਾਂ ਤਾਂ ਉਸ ਅਗਰ ਕੋਈ ਕੰਮ ਕਰ ਰਹੇ ਹੋ ਉਸ ਕੰਮ ਨੂੰ ਕਰਨ ਦੇ ਬਹੁਤ ਤਰੀਕੇ ਹੋਣਗੇ, ਠੀਕ ਹੈ। ਹੁਣ ਕਿਹੜਾ ਕੰਮ ਐਕਚੁਅਲ ਮਤਲਬ ਕਿਹੜਾ ਕੰਮ ਐਕਚੁਅਲ 'ਚ ਕਿਹੜੇ ਸਹੀ ਤਰੀਕੇ ਨਾਲ ਹੋ ਸਕਦਾ, ਅਸੀਂ ਡਿਸਾਈਡ ਕਰਨਾ ਹੈ ਕਿ ਕਿਹੜਾ ਬੈਸਟ ਮੈਥਡ ਹੈ ਸਾਡੇ ਉਸ ਕੰਮ ਨੂੰ ਪਰਫੋਰਮ ਕਰਨ ਦਾ। ਉਹ ਚੀਜ਼ ਜਿਹੜੀ ਹੈ
ਉਹ ਪ੍ਰੋਜੈਕਟ ਰਿਪੋਰਟ ਦੇ ਨਾਲ ਹੀ ਪੋਸੀਬਲ ਹੈ। ਸੂਟੇਬਲ ਟੈਕਨੋਲੋਜੀ ਯੂਜ ਕਰਨੀ, ਲਾਈਕ ਅਗਰ ਤੁਹਾਨੂੰ ਆਪਣੇ ਇੰਜੀਨੀਅਰਿੰਗ ਦੀ ਐਗਜ਼ਾਮਪਲ ਲੈਂਦੇ, ਅਗਰ ਮੈਂ ਤੁਹਾਨੂੰ ਕਹਾਂ ਜੀ ਇੱਕ ਐਪ ਬਿਲਡ ਕਰਨੀ ਹੈ, ਠੀਕ ਹੈ, ਐਂਡ ਮੈਂ ਤੁਹਾਨੂੰ ਕਹਿ ਦਵਾਂ ਨਹੀਂ ਜੀ HTML ਦੇ ਨਾਲ ਹੀ ਬਿਲਡ ਕਰਨੀ ਹੈ, ਹੁਣ HTML ਨਾਲ ਐਪ ਨਹੀਂ ਬਣ ਸਕਦੀ, ਉਹਦੇ ਨਾਲ ਵੈਬ ਪੇਜਿਸ ਬਣ ਸਕਦੇ ਆ, ਠੀਕ ਹੈ। ਹੁਣ ਉਹਦੇ ਲਈ ਸੂਟੇਬਲ ਟੈਕਨੋਲੋਜੀ ਯੂਜ ਕਰਨ ਦੇ ਲਈ ਪ੍ਰੋਜੈਕਟ ਰਿਪੋਰਟ ਹੈਲਪ ਕਰੇਗੀ। ਪ੍ਰੋਜੈਕਟ ਰਿਪੋਰਟ ਦੱਸੇਗੀ ਕਿ ਨਹੀਂ ਜੀ ਜਦੋਂ ਪ੍ਰੋਜੈਕਟ ਰਿਪੋਰਟ ਵਿੱਚ ਕੀ ਕਰਦੇ ਹਾਂ ਅਸੀਂ, ਪ੍ਰੋਜੈਕਟ ਮੈਨੇਜਰ ਸਾਰੇ ਇੰਕਲੂਡ ਹੁੰਦੇ ਆ, ਐਂਡ ਜਿਹੜਾ ਪ੍ਰੋਜੈਕਟ ਲੀਡਰ ਹੈ ਉਹ ਡਿਫਾਈਨ ਕਰੇਗਾ ਕਿ ਅਸੀਂ ਕੀ ਕਰਨਾ। ਉਸ ਤੋਂ ਬਾਅਦ ਜਿਹੜੇ ਸਾਡੇ ਐਗਜੀਕਿਊਸ਼ਨ ਵਾਲੇ ਪਰਸਨਸ ਹੋਣਗੇ ਉਹ ਦੱਸਣਗੇ ਕਿ ਸਾਡੀ ਟੈਕਨੋਲੋਜੀ ਗਲਤ ਹੈ, ਅਸੀਂ ਇਹ ਟੈਕਨੋਲੋਜੀ ਸਹੀ ਨਹੀਂ ਯੂਜ਼ ਕਰ ਰਹੇ। ਉਸ ਟਾਈਮ 'ਤੇ ਪ੍ਰੋਜੈਕਟ ਰਿਪੋਰਟ ਹੀ ਰੈਫਰ ਹੁੰਦੀ ਬਾਰ ਬਾਰ ਕਿ ਅਗਰ ਇਸ ਤਰ੍ਹਾਂ ਦਾ ਕੰਮ ਕਰਨਾ ਹੈ, ਉਹਦੇ ਵਿੱਚ ਕੀ ਕਰਦੇ ਪ੍ਰੋਜੈਕਟ ਰਿਪੋਰਟ 'ਚ ਅਸੀਂ ਲਿਖ ਦਿੰਦੇ ਹਾਂ ਵੀ ਇਹ ਕੰਮ ਕਰਨਾ। ਹੁਣ ਪ੍ਰੋਜੈਕਟ ਰਿਪੋਰਟ ਜਦੋਂ ਰੈਫਰ ਕਰਾਂਗੇ ਅਸੀਂ ਦੇਖਾਂਗੇ ਕਿ ਉਹਦੇ ਵਿੱਚ ਉਹਨਾਂ ਨੇ ਐਪ ਕਿਆ ਲਿਖਣ ਨੂੰ ਬਣਾਉਣ ਨੂੰ, ਅਸੀਂ ਉੱਥੇ ਕੁਝ ਵੈਬਸਾਈਟ ਟਾਈਪ ਬਣਾਈ ਜਾ ਰਹੇ ਹਾਂ, ਦੈਨ ਉਹ ਚੀਜ਼ਾਂ ਮਿਸਮੈਚ ਹੋ ਰਹੀਆਂ, ਠੀਕ ਹੈ। ਉਸ ਕੇਸ ਦੇ ਵਿੱਚ ਸਾਨੂੰ ਟੈਕਨੋਲੋਜੀ ਸਹੀ ਸਿਲੈਕਟ ਕਰਨੀ ਪਏਗੀ, ਠੀਕ ਹੈ, ਉਹਦੇ ਉਸ ਟਾਈਮ 'ਤੇ ਪ੍ਰੋਜੈਕਟ ਰਿਪੋਰਟ ਹੀ ਵਰਕ ਕਰਦੀ ਹੈ। ਨੈਕਸਟ ਹੈ ਨੋਨ ਅਵੇਲੇਬਿਲਟੀ ਆਫ ਕੁਆਲੀਫਾਈਡ ਪਰਸਨਲ, ਮਤਲਬ ਹੋ ਸਕਦਾ ਹੈ ਕਿ ਸਾਡੇ ਕੋਲ ਜਿਹੜੀ ਲੇਬਰ ਹੈ ਉਹ ਕੁਆਲੀਫਾਈਡ ਨਹੀਂ ਹੈ ਇੰਨੀ, ਠੀਕ ਹੈ। ਹੁਣ ਉਸ ਟਾਈਮ 'ਤੇ ਅਸੀਂ ਉਸ ਲੇਬਰ ਦੇ ਕੋਲੋਂ ਅਗਰ ਕੰਮ ਕਰਵਾਉਣਾ ਹੈ, ਉਹਨੂੰ ਬਾਰ ਬਾਰ ਸਾਨੂੰ ਉਸ ਲੇਬਰ ਨੂੰ ਦੱਸਣਾ ਪਏਗਾ ਨਹੀਂ ਇਹ ਕੰਮ ਇੱਦਾਂ ਨਹੀਂ ਇੱਦਾਂ ਕਰ, ਇਹ ਕੰਮ ਇੱਦਾਂ ਨਹੀਂ ਇੱਦਾਂ ਕਰ, ਠੀਕ ਹੈ। ਇੱਕ ਵਾਰ ਉਹਨੂੰ ਪ੍ਰੋਸੀਜਰ ਦੱਸੋਗੇ ਉਹਨੂੰ ਨਹੀਂ ਸਮਝ ਆਇਆ, ਦੂਜੀ ਵਾਰ ਫਿਰ ਦੱਸੋਗੇ ਫਿਰ ਨਹੀਂ ਸਮਝ ਆਏਗਾ, ਠੀਕ ਹੈ। ਬੈਟਰ ਇਹੀ ਹੈ ਇੱਕ ਪ੍ਰੋਜੈਕਟ ਰਿਪੋਰਟ ਬਣਾਓ, ਸਭ ਨੂੰ ਇੱਕ ਕਾਪੀ ਦੇ ਦਿਓ ਕਿ ਇਸ ਤਰੀਕੇ ਨਾਲ ਕੰਮ ਕਰਨਾ ਹੈ, ਐਂਡ ਤੁਸੀਂ ਇਹ ਚੀਜ਼ ਪਰਫੋਰਮ ਕਰਨੀ ਹੈ। ਉਸ ਤੋਂ ਬਾਅਦ ਸਾਨੂੰ ਕੁਆਲੀਫਾਈਡ ਪਰਸਨਲ ਦੀ ਵੀ ਜ਼ਰੂਰਤ ਨਹੀਂ ਹੈ, ਠੀਕ ਹੈ। ਨੈਕਸਟ ਹੈ ਨੋਨ ਅਵੇਲੇਬਿਲਟੀ ਆਫ ਐਕਸਟਰਨਲ ਇਕੋਨੋਮੀਜ਼, ਹੋ ਸਕਦਾ ਹੈ ਸਾਡੇ ਪ੍ਰੋਜੈਕਟ ਦੇ ਵਿੱਚ ਬਾਹਰੋਂ ਕੋਈ ਪਰਸਨ ਇਨਵੈਸਟ ਨਾ ਕਰਨਾ ਚਾਹੇ। ਹੁਣ ਉਸ ਕੇਸ ਦੇ ਵਿੱਚ ਆਪਣਾ ਪੂਰੇ ਦੇ ਪੂਰੇ ਪ੍ਰੋਜੈਕਟ ਨੂੰ ਸੈਂਟਰਲਾਈਜ਼ ਕਰਕੇ ਬਿਨਾਂ ਕਿਸੇ ਦੀ ਹੈਲਪ ਦੇ ਵਰਕ ਕਰਵਾਉਣਾ ਸਭ ਤੋਂ ਵੱਡਾ ਚੈਲੰਜ ਹੁੰਦਾ, ਠੀਕ ਹੈ। ਹੁਣ ਉਸ ਟਾਈਮ 'ਤੇ ਸਾਡੇ ਜਿਹੜੇ ਮੈਨੇਜਮੈਂਟ ਅਕਾਊਂਟਿੰਗ ਟੀਮ ਹੁੰਦੀ ਹੈ ਉਹ ਇਸ ਚੀਜ਼ ਨੂੰ ਹੀ ਡਿਫਾਈਨ ਕਰਦੀ ਹੈ ਕਿ ਉਹਨੇ ਕਿਸ ਤਰੀਕੇ ਨਾਲ ਪ੍ਰੋਜੈਕਟ ਦੇ ਕਿਸ ਕਿਸ ਪਾਰਟ 'ਤੇ ਕਿਸ ਟਾਈਮ ਇਨਵੈਸਟ ਕਰਨਾ, ਠੀਕ ਹੈ। ਇਹ ਨਾ ਹੋਵੇ ਕਿ ਜਿਸ ਚੀਜ਼ ਦੀ ਲਾਈਕ ਕੋਈ ਪ੍ਰੋਡਕਟ ਬਣਾ ਰਹੇ ਹੋ, ਜਿਸ ਚੀਜ਼ ਦੀ ਉਸ ਪ੍ਰੋਡਕਟ ਵਿੱਚ ਸਭ ਤੋਂ ਲਾਸਟ ਵਿੱਚ ਜ਼ਰੂਰਤ ਹੈ ਉਹ ਚੀਜ਼ ਅਸੀਂ ਪਹਿਲੇ ਲੈ ਲਈਏ, ਠੀਕ ਹੈ, ਐਂਡ ਜਿਸ ਚੀਜ਼ ਦੀ ਪਹਿਲਾਂ ਜ਼ਰੂਰਤ ਹੈ ਉਹ ਅਸੀਂ ਖਰੀਦੀ ਹੀ ਨਹੀਂ, ਦੈਨ ਕਿੱਦਾਂ ਚੱਲੇਗਾ ਉਹ ਕੰਮ। ਉਸ ਟਾਈਮ 'ਤੇ ਵੀ ਪ੍ਰੋਜੈਕਟ ਰਿਪੋਰਟ ਹੀ ਰੈਫਰ ਕਰਦੇ ਆ। ਪ੍ਰੋਜੈਕਟ ਰਿਪੋਰਟ 'ਚ ਅਸੀਂ ਮੈਂਸ਼ਨ ਕਰ ਦਿੰਦੇ ਕਿ ਕਿਹੜਾ ਰੋ ਮਟੀਰੀਅਲ ਸਭ ਤੋਂ ਪਹਿਲਾਂ ਚਾਹੀਦਾ, ਕਿਹੜਾ ਬਾਅਦ ਵਿੱਚ ਚਾਹੀਦਾ, ਕਿਉਂਕਿ ਉਹਦੇ ਵਿੱਚ ਅਸੀਂ ਪੂਰਾ ਦਾ ਪੂਰਾ ਪ੍ਰੋਸੀਜਰ ਲਿਖਿਆ ਹੁੰਦਾ ਕਿ ਇਸ ਤਰੀਕੇ ਨਾਲ ਕੰਮ ਕਰਨਾ, ਠੀਕ ਹੈ। ਸੋ ਉਹਦੇ ਅਕੋਰਡਿੰਗ ਉਹ ਆਪਣੇ ਪ੍ਰੋਡਕਟਸ ਜਿਹੜੇ ਆ ਉਹ ਖਰੀਦਦੇ ਆ, ਠੀਕ। ਦੈਨ ਮੋਬਾਈਲਾਈਜ਼ਿੰਗ ਦਾ ਕੈਪੀਟਲ, ਮਤਲਬ ਅਸੀਂ ਕੈਪੀਟਲ ਮੀਨਸ ਮਨੀ, ਅਗਰ ਮਨੀ ਅਸੀਂ ਕਿਤੋਂ ਐਡਜਸਟ ਕਰਨੀ ਹੈ ਕਿਸੇ ਤਰੀਕੇ ਨਾਲ, ਉਹਦੇ ਲਈ ਵੀ ਪ੍ਰੋਜੈਕਟ ਰਿਪੋਰਟ ਰੈਫਰ ਕਰਦੇ ਹਾਂ। ਲੈਕ ਆਫ ਨੋਲੇਜ ਆਫ ਗੌਰਮੈਂਟ ਰੂਲਸ ਐਂਡ ਰੈਗੂਲੇਸ਼ਨ, ਗੌਰਮੈਂਟ ਦੇ ਰੂਲਸ ਐਂਡ ਰੈਗੂਲੇਸ਼ਨ ਦੀ ਅਗਰ ਸਾਨੂੰ ਨੋਲੇਜ ਹੀ ਨਹੀਂ ਹੈ ਤਾਂ ਉਸ ਟਾਈਮ 'ਤੇ ਅਸੀਂ ਪ੍ਰੋਜੈਕਟ ਰਿਪੋਰਟ ਯੂਜ਼ ਕਰ ਸਕਦੇ ਹਾਂ, ਕਿਉਂ, ਕਿਉਂਕਿ ਪ੍ਰੋਜੈਕਟ ਰਿਪੋਰਟ ਦੇ ਵਿੱਚ ਗੌਰਮੈਂਟ ਅਫੀਸ਼ੀਅਲਸ ਵੀ ਹੁੰਦੇ ਨੇ ਜਿਹੜੇ ਆਪਣਾ ਰੋਲ ਪਲੇ ਕਰਦੇ ਨੇ, ਐਂਡ ਗੌਰਮੈਂਟ ਅਫੀਸ਼ੀਅਲ ਉਸ ਪ੍ਰੋਜੈਕਟ ਰਿਪੋਰਟ ਦੇ ਵਿੱਚ ਆਪਣਾ ਸਾਰੇ ਦੇ ਸਾਰੇ ਰੂਲਸ ਐਂਡ ਰੈਗੂਲੇਸ਼ਨ ਦੱਸਦੇ ਨੇ ਕਿ ਗੌਰਮੈਂਟ ਦੇ ਕੀ ਕੀ ਰੂਲਸ ਹੈ, ਕਿਹੜੇ ਕਿਹੜੇ ਰੈਗੂਲੇਸ਼ਨ ਅਸੀਂ ਓਬੇ ਕਰਨੀਆਂ ਨੇ ਪ੍ਰੋਜੈਕਟ ਬਣਾਉਣ ਦੇ ਟਾਈਮ, ਠੀਕ ਹੈ। ਅਤੇ ਇਹਨਾਂ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜਾ ਰੂਲ ਹੁੰਦਾ ਨਾ ਗੌਰਮੈਂਟ ਦੇ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ, ਸਭ ਤੋਂ ਇੰਪੋਰਟੈਂਟ ਰੂਲ ਹੈ ਜਿਹੜਾ ਸਾਡਾ ਟਾਈਮਿੰਗ ਹੁੰਦੀ ਹੈ ਜਿਹੜੀ ਲੇਬਰ ਦੀ, ਲੇਬਰ ਦੇ ਕੋਲੋਂ 8 hours ਤੋਂ ਵੱਧ ਕੰਮ ਨਹੀਂ ਕਰਵਾਉਣਾ, ਐਂਡ ਅਗਰ ਕੰਮ ਕਰਵਾਉਂਦੇ ਹੋ ਦੈਨ ਉਹਨੂੰ ਐਕਸਟਰਾ ਪੇਮੈਂਟ ਦੇਣੀ ਹੈ, ਠੀਕ ਹੈ। ਉਹ ਚੀਜ਼ ਜਿਹੜੀ ਹੈ ਉਹ ਵੀ ਗੌਰਮੈਂਟ ਰੂਲਸ ਐਂਡ ਰੈਗੂਲੇਸ਼ਨ ਦੇ ਅੰਡਰ ਆਉਂਦੀ ਹੈ, ਜੋ ਅਸੀਂ ਪ੍ਰੋਜੈਕਟ ਰਿਪੋਰਟ 'ਚ ਲਿਖਦੇ ਹਾਂ ਕਿ ਅਗਰ ਮੈਂ ਕਿਸੇ ਪਰਸਨ ਤੋਂ ਐਕਸਟਰਾ ਕੰਮ ਕਰਵਾਇਆ ਤਾਂ ਉਹਨੂੰ ਕਿੰਨੀ ਮਨੀ ਦੇਣੀ ਹੈ, ਉਹ ਪਹਿਲਾਂ ਹੀ ਡਿਫਾਈਨ ਕੀਤੀ ਜਾਂਦੀ ਹੈ, ਠੀਕ ਹੈ। ਨੈਕਸਟ ਹੈ ਰਜਿਸਟ੍ਰੇਸ਼ਨ ਐਂਡ ਫਾਈਨਾਂਸ, ਰਜਿਸਟ੍ਰੇਸ਼ਨ ਦੇ ਵਿੱਚ ਆਉਂਦਾ ਹੈ ਕਿ ਅਸੀਂ ਪ੍ਰੋਜੈਕਟ ਨੂੰ ਰਜਿਸਟਰ ਕਰਵਾਉਣਾ ਹੈ। ਲਾਈਕ ਅਗਰ ਤੁਸੀਂ ਅਗਰ ਗੱਲ ਕੀਤੀ ਜਾਵੇ ਕਿ ਕੋਈ ਅਸੀਂ ਲੈਂਗੁਏਜ ਬਣਾ ਰਹੇ ਹਾਂ ਤਾਂ ਉਸ ਟਾਈਮ 'ਤੇ ਉਸ ਲੈਂਗੁਏਜ ਨੂੰ ਰਜਿਸਟਰ ਕਰਵਾਉਣਾ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਕੋਈ ਹੋਰ ਪਰਸਨ ਵੀ ਹੋ ਸਕਦਾ ਜਿਹੜਾ ਆ ਕੇ ਕਹੇ ਜੀ ਆਹ ਲੈਂਗੁਏਜ 'ਤੇ ਮੈਂ ਬਣਾਈਏ। ਅਗਰ ਯਾਦ ਹੋਵੇ ਤਾਂ ਓਪਸ ਦੇ ਵਿੱਚ ਜਿਹੜੀ ਸਾਡੀ ਜਾਵਾ ਦੀ ਲੈਂਗੁਏਜ ਅਸੀਂ ਗੱਲ ਕੀਤੀ ਸੀ ਜਾਵਾ ਦੇ ਬਾਰੇ, ਤਾਂ ਜਾਵਾ ਜਦੋਂ ਬਣਾਈ ਸੀ ਉਸ ਟਾਈਮ 'ਤੇ ਉਹਨੂੰ ਰਜਿਸਟਰ ਕਰਵਾਉਣ ਗਏ ਸੀ ਓਕ ਨਾਮ ਦੇ ਨਾਲ, ਠੀਕ ਹੈ। ਉਸ ਟਾਈਮ 'ਤੇ ਪਤਾ ਲੱਗਾ ਕਿ ਓਕ ਨਾਮ ਨਾਲ ਆਲਰੇਡੀ ਕੋਈ ਕੰਪਨੀ ਰਜਿਸਟਰਡ ਹੈ, ਸੋ ਰਜਿਸਟ੍ਰੇਸ਼ਨ ਦੇ ਟਾਈਮ 'ਤੇ ਉਹਨੂੰ ਪ੍ਰੋਬਲਮ ਆਈ। ਸੋ ਪ੍ਰੋਜੈਕਟ ਰਿਪੋਰਟ ਦੇ ਵਿੱਚ ਅਸੀਂ ਇਹੀ ਚੀਜ਼ ਧਿਆਨ ਰੱਖਣੀ ਹੈ ਕਿ ਰਜਿਸਟ੍ਰੇਸ਼ਨ ਦੇ ਟਾਈਮ 'ਤੇ ਕਿਹੜੀ ਕਿਹੜੀ ਚੀਜ਼ਾਂ ਦੀ ਪ੍ਰੋਬਲਮ ਆ ਸਕਦੀ ਹੈ, ਉਹਨੂੰ ਕਿਸ ਤਰੀਕੇ ਨਾਲ ਅਸੀਂ ਸੋਲਵ ਕਰਨਾ, ਠੀਕ ਹੈ। ਨੈਕਸਟ ਆਉਂਦਾ ਟਾਈਪਸ ਆਫ ਪ੍ਰੋਜੈਕਟ ਰਿਪੋਰਟ। ਦੋ ਟਾਈਪਸ ਆਫ ਪ੍ਰੋਜੈਕਟ ਰਿਪੋਰਟ ਦੀਆਂ ਮੋਸਟ ਇੰਪੋਰਟੈਂਟ ਟਾਈਪਸ ਹੈ, ਠੀਕ ਹੈ। ਡਾਇਰੈਕਟਲੀ ਵੀ ਟਾਈਪ ਪੁੱਛੀ ਜਾ ਸਕਦੀ ਹੈ ਕਿ ਐਕਸਪਲੇਨ ਕਰੋ PPR ਕੀ ਹੁੰਦੀ ਹੈ, ਜਾਂ ਫਿਰ ਐਕਸਪਲੇਨ ਕਰੋ DPR ਕੀ ਹੁੰਦੀ ਹੈ, ਜਾਂ ਡਾਇਰੈਕਟਲੀ ਕੁਸ਼ਚਨ ਇਹ ਵੀ ਆ ਸਕਦਾ ਐਕਸਪਲੇਨ ਟਾਈਪਸ ਆਫ ਪ੍ਰੋਜੈਕਟ ਰਿਪੋਰਟ। ਹੁਣ ਉਸ ਟਾਈਮ 'ਤੇ ਕਿਸ ਤਰੀਕੇ ਨਾਲ ਅਟੈਂਪਟ ਕਰਨਾ ਉਹ ਵੀ ਤੁਹਾਨੂੰ ਹੁਣ ਸਮਝ ਆ ਜਾਏਗਾ, ਠੀਕ ਹੈ। ਫਸਟ ਟਾਈਪ ਹੈ ਪ੍ਰੀਲੀਮੀਨਰੀ ਪ੍ਰੋਜੈਕਟ ਰਿਪੋਰਟ। ਇਹ ਹਮੇਸ਼ਾ ਪ੍ਰੋਜੈਕਟ
ठीक है, इनू या फिर इस तरीके ना कह सकते एक सैनोपसिस किया जाता है इनू, ठीक है। साइनोपसिस मीनस और भी असं दस दें कि मैं कुछ इस तरह की प्रॉब्लम फेस की है कि सामने वाले मतलब किसी परसन इस तरह की प्रॉब्लम आती है, वो मैं इस तरह का कोई प्रोडक्ट डिवेलप करना चाहनी हाँ ताकि उन्होंने ये प्रॉब्लम ना आए, वो मैं आ चीज़ों की जरूरत पेगी एंड मैं इस तरह ना उन्होंने कराँगी। मतलब सिर्फ अजे सोचा है, सोच न अपनी लिखना है, सिर्फ प्रीलिमिनरी प्रोजेक्ट रिपोर्ट भी यही होंगे। डिटेल्ड प्रोजेक्ट रिपोर्ट हमेशा प्रोजेक्ट कंप्लीट करने तो बाद बनती है, जिसे असं दसते हैं कि मैं जो ये काम कर रहा मैं ये प्रॉब्लम आई, जो मैं दूसरा काम कर रहा मैं ये प्रॉब्लम आई एंड उन्होंने मैं इस तरीके ना सोल्व किया, और पूरी डिटेल्स होंगे साढ़े प्रोजेक्ट दी, ठीक है। समझते हैं ना दोनों प्रोजेक्ट रिपोर्ट्स नू, ठीक है। नैक्सट स्लाइड के फिर समझ आएगा ज़्यादा वधिया तरीके। फर्स्ट है प्रीलिमिनरी प्रोजेक्ट रिपोर्ट, इट इज़ ब्रीफ आउटलाइन ऑफ प्रोजेक्ट, थोड़ी जी डिटेल्स होंगे प्रोजेक्ट दी, डेट क्विकली टेल्स अबाउट एक्सपैक्टेड इनपुट्स एंड आउटपुट्स ऑफ प्रोजेक्ट। मतलब इन्हें सब तो इंपोर्टेंट चीज़ प्रीलिमिनरी प्रोजेक्ट रिपोर्ट की यही है कि यह सीधा ही सानू इनपुट से आउटपुट एक्सपैक्टेड आउटपुट्स, इनपुट से सानू पता ही असं की प्रोवाइड करना, प्लस और एक्सपैक्टेड आउटपुट्स जड़िया ने की हो सकती हैं वह चीज़ा डिफाइन कर दी साड़ी प्रीलिमिनरी। एक्सपैक्टेशन के आले दुआले घूमती है, फाइनल रिजल्ट से नहीं, ठीक है। ये की आ सकता है इनपुट आउटपुट की हो सकती, फाइनेंस कितना लगा, मशीनरी किस तरह की, मैन पावर, टेक्नोलॉजी, मटीरियल, सेल्स एंड प्रॉफिट, असं पिछले पढ़ चुके सारा कुछ, ठीक है। ये चीज़ा जड़िया है प्रीलिमिनरी डिफाइन करनी होंगे, ठीक है। इट इज़ अ रफ एस्टीमेट ऑफ प्रोजेक्ट, मोस्ट इंपोर्टेंट थिंग, रफ एस्टीमेट हूँ, यह फाइनल नहीं हूँ, क्यों, क्योंकि यह प्रोजेक्ट शुरू करने तो पहला बनाया जाता है प्रोजेक्ट इस रिपोर्ट न, ठीक है। मीनस हजे काम शुरू नहीं किया, मैं थोड़ा पहले कहता कुछ इस तरह का अं करांगे, ठीक है। करन वेले हो सकता कई प्रॉब्लम्स आन, सो ये रफ एस्टीमेट है, ठीक है जी। इट इज़ शॉर्ट डिस्क्रिप्शन ऑफ प्रोजेक्ट बाय एंटरप्रेन्योर, छोटी जी डिस्क्रिप्शन है, विच इज़ यूज्ड बाय हिम टू सेंड कॉपीज टू वेरियस एजेंसीज फॉर गेटिंग प्रोविजनल एंड परमानेंट रजिस्ट्रेशन ऑफ प्रोडक्ट। जदों भी एक प्रोजेक्ट स्टार्ट करता है कोई परसन, ठीक है, तो उन्हें पहला परमिशन लेनी पैंती हायर अथॉरिटीज़ दी, ठीक है। हुन परमिशन जरूरी नहीं कि वह रिटन फॉर्म के हो सकता, कई केसिस दे सिंपल वर्बल परमिशन चले, कई रिटन लैटर की हैल्प ना आती, कई रजिस्ट्रेशन करवानी पैंती है, ठीक है। हुन रजिस्ट्रेशन करवाने के लिए PPR मीनस प्रीलिमिनरी प्रोजेक्ट रिपोर्ट दी कॉपीज सेंड की जाती है वेरियस एजेंसीज नू, एजेंसीज इतने रैफर की गई है, एजेंसीज का मतलब गोरमेंट भी हो सकती है, गोरमेंट को अपरूवल लेना हो सकता है किसी प्रोजेक्ट को स्टार्ट करने लिए, ठीक है। या फिर अगर तुम कॉलेज प्रोजेक्ट्स की गल करते हो, तो अगर कोई प्रोजेक्ट बनाने को कहा गया है, ठीक है, उस टाइम तुम की करते हो, सब तो पहले तो अपना प्रोजेक्ट का आइडिया शेयर करते हो अपने टीचर्स के नाल, अगर तुम्हें परमिशन मिलती है तो तुम कंटिन्यू करो कि अदरवाइज तुम अगे कंटिन्यू करो नहीं करोगे एंड तुम अपना प्रोजेक्ट चेंज करोगे, ठीक है। हुण उस अपनी जिहड़ा आइडिया तुसी टीचर्स नाल शेयर करना है, वो हमेशा PPR दी फॉर्म दे विच ही शेयर हुंदा है, मतलब प्रीलिमिनरी प्रोजेक्ट रिपोर्ट दी फॉर्म विच ही शेयर होएगा, ठीक है। सिंपली बोल बोल के कोई भी चीज़ समझानी बहुत औखी है, अगर असी उन्हों रिटन फॉर्म दे विच प्लस डायग्रामेटिक फॉर्म दे विच समझाइए तो वो ईजीली समझ आएगा, एंड PPR दे विच यही सारा कुछ हुंदा, ठीक है। नैक्सट है प्रीलिमिनरी प्रोजेक्ट रिपोर्ट दे मेजर एलीमेंट्स, मतलब इहदे विच की लिखना जरूरी है। सब तो इंपोर्टेंट चीज़ है प्रॉब्लम, अगर प्रॉब्लम तुहानू क्लैरिफाई नहीं है तो तुसी प्रोजेक्ट सही नहीं बना सकते, ठीक है। जो भी प्रोजेक्ट स्टार्ट करना है तुहानू पता होना चाहिए तुसी वो प्रोजेक्ट स्टार्ट क्यों कर रहे हो, तुहानू की लोड़ है बनाने की, अगर ऑलरेडी कोई हो सकता है इस तरह का कोई चीज़ बनी हुई पवे पई होवे, ठीक है। प्रॉब्लम स्टेटमेंट डिफाइन जरूर करनी है, रीज़न दसना है कि असी प्रोजेक्ट क्यों बना रहे हैं, उस तो बाद टाइटल ऑफ प्रोजेक्ट, पहला तो रीज़न दस्या मैनू की प्रॉब्लम सामने आई। अगर कोई एज्यूम करते हैं कि असी कॉलेज मैनेजमेंट सिस्टम का एक प्रोजेक्ट बनाना सी कॉलेज मैनेज करने के लिए, कॉलेज की डिटेल्स मैनेज करने के लिए, ठीक है, स्टूडेंट्स की। हुण प्रॉब्लम की है, मैं अज्यूम कर रही हूँ कि मैं देखा कि मेरे कॉलेज के सारा काम जी रजिस्टर्स से हो रहा है, बहुत ज़्यादा सिरखपाई हो रही है रजिस्टर संभालन की, ठीक है। कई बार रजिस्टर हो जाते खराब हो जाते हैं या कि गायब हो जाता है, गवाच जाता है कोई रजिस्टर, उस टाइम से बच्चों की डिटेल्स भी जा रही ने। रीज़न यही सी मैं प्रॉब्लम यह लगी कि हाँ ये प्रॉब्लम है। उस तो बाद प्रोजेक्ट का टाइटल की दिता मैं कॉलेज मैनेजमेंट सिस्टम, मैं सोचा कि मैं एक कॉलेज मैनेजमेंट सिस्टम बनाना है, ठीक है। हुन इहदे नाल एक चीज़ लिखी है मस्ट बी कंसाइज एंड क्लीयर, मतलब प्रोजेक्ट का जिहड़ा टाइटल होएगा छोटे तो छोटा प्लस क्लीयर होना चाहिए, वह मीनिंग बिल्कुल क्लीयर क्लैरीफाई होना चाहिए,
कि हाँ मैं ये प्रोजेक्ट दा काम की हैगा होएगा। लाइक मैं अगर तुहानू कह रही हां कॉलेज मैनेजमेंट सिस्टम मतलब कॉलेज दियां डिटेल्स नू मैनेज करेगा वो। कॉलेज दे विच डिटेल्स स्टूडेंट्स एंड फैकल्टी दियां हुंदियां एंड प्रॉब्लम भी साडी इससे रिलेटेड ही सी, इस करके उहदा टाइटल ऑफ प्रोजेक्ट बिल्कुल ठीक गया। ठीक है, रिलेटेड वर्क मतलब ये दसांगे कि प्रीवियसली किन्ना वर्क डन हो चुका है, मतलब पहला कभी किसी ने इस बारे कोई काम किया है। हो सकता किसी ने पहले ही कोई कॉलेज मैनेजमेंट सिस्टम बनाया हो बट वह पूरा कंप्लीट ना हो। ठीक है, वो चीज़ भी असं दसना कि इस तरह का मैं पहला काम देखा है कितने उत्थे पर यह चीज़ प्रॉब्लम सी, मैं उस चीज़ को ठीक करके बनावांगा। ठीक है, प्रपोज सोल्यूशन टू प्रॉब्लम, हूँ अगर प्रॉब्लम आई और कोई सोल्यूशन भी असं सोचा होगा भी इदा ना कुछ मैं कर सकता वो। ठीक है, वो असं दसागे कि रॉ मटीरियल की चाहिए। अगर असं कॉलेज मैनेजमेंट की गल करिए तो एक मेरे को एक मशीन मतलब एक कंप्यूटर होना जरूरी है उस लैंग उस प्रोजेक्ट को इंप्लीमेंट करने के लिए। ठीक है, कंप्यूटर होना जरूरी है, उस तो इलावा जी सा पावर है मतलब कंप्यूटर को कोई ना कोई पावर सप्लाई चाहिए वो होनी जरूरी जरूरी है। इतने वाटर की एग्जाम्पल लीए, वाटर बेसिकली उस टाइम तो यूज़ होंगे जो असं कोई हार्डवेयर प्रोडक्ट यूज़ करिए। ठीक है, अगर असं सॉफ्टवेयर की गल करते हैं वाटर की हजे फिलहाल कोई जरूरत नहीं सानू। ठीक है, ये आ चीज़ा आ सकती हैं, कंपलसरी नहीं है सारिया आनगियां। मैन पावर किन्ने परसन चाहिए उस प्रोजेक्ट को इंप्लीमेंट करने के लिए, मशीनरी मीनस किनिया मशीनस चाहिए वो। ठीक है, प्लस कि लैंगुएज यूज करनी है वो असं दसागे रिसर्च एंड डिवेल्यूशन प्लैन के, मैं कि टेक्नोलॉजी यूज करनी है, किस तरह के फाइनैशियल रिसोर्स यूज करने हैं। ठीक है, वो आएगा रिसर्च एंड इवेल्यूशन प्लान कि मैं कि लैंगुएज यूज करके उन्होंने बनाना है। मैं मार्कअप लैंगुएज की हेल्प ना वैबसाइट बनानी है। ठीक है, स्क्रिप्टिंग लैंगुएज यूज करके वो, या फिर मैं एक प्रोग्रामिंग लैंगुएज यूज करके विंडोज एप्लीकेशन या मोबाइल ऐप बनानी है। ठीक है, ये चीज़ आएगी रिसर्च एंड इवेल्यूशन प्लान के टेक्नोलॉजी पार्ट के। उस तो बाद है शेड्यूल एंड डिवीजन ऑफ लेबर, हूँ अगर लेबर मैन पावर ले ली है उन्होंने हूँ काम भी तो डिफाइन करना है कि किन्ने किस तरीके ना काम करना है। ठीक है, किन्ने के अंडर काम करना है, कि टीम का कड़ा लीडर होएगा, मतलब ऑर्गेनाइजेशन का स्ट्रक्चर डिफाइन करना है उस टीम के। ये सारी चीज़ा भी असं प्रीलिमिनरी रिपोर्ट के दसनी है, ये असं सिर्फ हजे सोचा है कि इस तरह का करांगे। ठीक है, हजे किया नहीं है। हूँ जदों ये रिपोर्ट बन गई असं सबमिट करवा दी। ठीक है, अप्रूवल मिल गई, उस तो बाद असं प्रोजेक्ट कर दिता इंप्लीमेंट। प्रोजेक्ट इंप्लीमेंट होया, कंप्लीट हो गया साडा प्रोजेक्ट। उस तो बाद असं एक रिपोर्ट बनानी है जिहदा नाम है डिटेल्ड प्रोजेक्ट रिपोर्ट। ठीक है, डिटेल्ड प्रोजेक्ट रिपोर्ट प्रेपरेशन इज ए पोस्ट इन्वेस्टमेंट डिसीजन, मतलब पोस्ट इन्वेस्टमेंट, पोस्ट मीन बाद, इन्वेस्टमेंट करन तो बाद असी जिस कंक्लूजन ते पहुंचे हाँ वो चीज़ असी दसनी है डिटेल्ड प्रोजेक्ट रिपोर्ट दे विच। ठीक है, डिटेल्ड इन्फॉर्मेशन ऑफ ईच एलीमेंट ऑफ द प्रोडक्ट इज नसैसरी इन डिटेल्ड प्रोजेक्ट रिपोर्ट। हूँ डिटेल्ड प्रोजेक्ट रिपोर्ट विच हर एक एलीमेंट जो असी पिछे डिफाइन किए इन्हां दी पूरी इन्फॉर्मेशन दसनी है कि टेक्नोलॉजी यूज़ की एंड की वो बेनीफिट्स होए मैनू, एंड उस तो इलावा अगर मैं कोई टेक्नोलॉजी यूज करनी चाहवा तो वह हो सकती है या नहीं हो सकती, प्लस मैं उस टेक्नोलॉजी यूज करने के लिए किस किस तरह के अपने नाल एक्स्ट्रा एफर्ट्स लगाए है, वो चीज़ा भी नाल दसनी है, मतलब सारिया डिटेल्स दसनी अपने प्रोजेक्ट दियाँ, कोई भी डिटेल लुको के नहीं रखनी वो। ठीक है, फॉर प्रिपेयरिंग डी पी आर मीनस डिटेल्ड प्रोजेक्ट रिपोर्ट द एंटरप्रेन्योर नीड्स टू टेक हेल्प ऑफ कंसल्टेंट्स टू रिप्रेजेंट द प्रोपर एंड डिटेल्ड इफेक्ट्स इन प्रोजेक्ट रिपोर्ट। मतलब जो DPR बनानी होंगी है, डिटेल प्रोजेक्ट रिपोर्ट बनानी होंगी है, तो उस टाइम पर एंटरप्रेन्योर मैं इतने यूज कर रही हूँ। वर्ड एंटरप्रेन्योर का मतलब यही है कि टीम लीडर है जिन्हें उस प्रोजेक्ट को एक्चुअल इंप्लीमेंट करना है। ठीक है, सो उस परसन को जरूरत है वो कंसल्टेंट से हेल्प ले। कंसल्टेंट कौन, जिन्होंने एक्चुअल जो काम किया उस प्रोजेक्ट से, ताकि वह प्रोपर डिटेल्स दस सकन कि मैनू ये काम करने के टाइम पर इस तरह की प्रॉब्लम आई है। लाइक अगर तुसीं गल की जाए एक प्रोग्राम की, एक प्रोग्राम के अगर रन करते टाइम कोई एक्सैप्शन आती है या कोई एरर आता है तो उन्होंने डिफाइन करना पड़ेगा कि जो मैं इस तरह का फ्रेम बना रहा है तो वो इस तरह की एक्सैप्शन आई कोई। ठीक है, एंड उन्होंने मैं किस तरीके सोल्व किया, वो सारिया डिटेल सिर्फ वो कंसल्टेंट ही दस सकता है, असी नहीं दस सकते, ना ही कोई सामने देखने वाला परसन दस सकता है। जिन्हें एक्चुअल काम किया उन्होंने ही पता होगा उस डिटेल्स बारे। ठीक है, वो सारिया डिटेल्स दसन के लिए कंसल्टेंट्स के नाल डायरेक्टली डील करता है ताकि प्रोपर इन्फॉर्मेशन असी डिटेल प्रोजेक्ट रिपोर्ट में दस सकी। ठीक है, इट इज़ ए कंप्लीट डॉक्यूमेंट फॉर इन्वेस्टमेंट डिसीजन मेकिंग अप्रूवल एंड प्लैनिंग। मतलब ये उही डॉक्यूमेंट है जिहदे विच सारा कुछ दस्या होया कि इन्वेस्टमेंट कदों की, किन्नी की, किदां की।
ਡਿਸੀਜਨ ਕਿਸ ਤਰ੍ਹਾਂ ਦੇ ਲਏ, ਇੱਕ ਤਾਂ ਕੋਈ ਅਗਰ ਪ੍ਰੋਬਲਮ ਆਉਂਦੀ ਉਸ ਟਾਈਮ ਤੇ ਕਿਸ ਤਰ੍ਹਾਂ ਦੇ ਡਿਸੀਜਨ ਲਏ, ਅਪਰੂਵਲ ਕਿਸ ਤਰ੍ਹਾਂ ਅਸੀਂ ਲਈ ਹੈ ਉਸ ਪ੍ਰੋਜੈਕਟ ਦੇ ਲਈ, ਐਂਡ ਪਲੈਨਿੰਗ ਕਿੱਦਾਂ ਕੀਤੀ ਉਸ ਪ੍ਰੋਜੈਕਟ ਨੂੰ ਐਕਚੁਅਲ ਦੇ ਵਿੱਚ ਇੰਪਲੀਮੈਂਟ ਕਰਕੇ ਸਹੀ ਕਰਕੇ ਸ਼ੋ ਕਰਨ ਦੇ ਲਈ। ਠੀਕ ਹੈ, ਨੈਕਸਟ ਆਉਂਦੇ ਹੁਣ ਐਲੀਮੈਂਟਸ। ਇਹਦੇ ਵਿੱਚ ਕਿਸ ਤਰ੍ਹਾਂ ਦੇ ਐਲੀਮੈਂਟਸ ਆਉਣਗੇ? ਸਭ ਤੋਂ ਪਹਿਲਾਂ ਨੇਮ ਆਫ ਪ੍ਰੋਜੈਕਟ ਤਾਂ ਆਏਗਾ ਹੀ ਆਏਗਾ, ਕਿਉਂਕਿ ਉਹ ਪ੍ਰੀਲਿਮਿਨਰੀ ਪ੍ਰੋਜੈਕਟ ਦੇ ਵਿੱਚ ਵੀ ਆਇਆ ਸੀ। ਪਲੱਸ ਇੱਕ ਨੇਮ ਆਫ ਐਲੀਮੈਂਟ ਹੀ ਇੱਕ ਨੇਮ ਆਫ ਪ੍ਰੋਜੈਕਟ ਹੀ ਇੱਕ ਐਲੀਮੈਂਟ ਹੈ ਜਿਹੜਾ ਦੋਨੋਂ ਪ੍ਰੋਜੈਕਟ ਰਿਪੋਰਟਸ ਨੂੰ ਇੱਕ ਦੂਸਰੇ ਨਾਲ ਲਿੰਕ ਕਰੇਗਾ। ਠੀਕ ਹੈ, ਨੈਕਸਟ ਹੈ ਫੀਜ਼ੀਬਿਲਿਟੀ ਐਨਾਲਿਸਿਸ। ਜਦੋਂ ਹੁਣ ਪ੍ਰੋਜੈਕਟ ਅਸੀਂ ਐਕਚੁਅਲ 'ਚ ਇੰਪਲੀਮੈਂਟ ਕਰਨਾ ਸਟਾਰਟ ਕੀਤਾ, ਉਸ ਟਾਈਮ ਅਸੀਂ ਫੀਜ਼ੀਬਿਲਿਟੀ ਚੈੱਕ ਕਰਦੇ ਹਾਂ। ਲਾਈਕ SDLC ਅਗਰ ਯਾਦ ਹੋਵੇ, ਸੋਫਟਵੇਅਰ ਡਿਵੈਲਪਮੈਂਟ ਲਾਈਫ ਸਾਈਕਲ, ਤਾਂ ਉਸ ਟਾਈਮ 'ਤੇ ਅਸੀਂ ਕੀ ਕਰਦੇ ਸੀ? ਫੀਜ਼ੀਬਿਲਿਟੀ ਐਨਾਲਿਸਿਸ ਚੈੱਕ ਕਰਦੇ ਸੀ। ਉਹਦੇ ਵਿੱਚ ਆਉਂਦਾ ਸੀ ਇੱਕ ਟੈਕਨੀਕਲ ਫੀਜ਼ੀਬਿਲਿਟੀ, ਇਕਨੋਮਿਕਲ ਐਂਡ ਓਪਰੇਸ਼ਨਲ ਫੀਜ਼ੀਬਿਲਿਟੀ। ਇਸ ਟਾਈਮ 'ਤੇ ਅਸੀਂ ਕੀ ਕਰਦੇ ਹਾਂ, ਐਕਚੁਅਲ 'ਚ ਅਸੀਂ ਚੈੱਕ ਕਰਦੇ ਹਾਂ ਕਿ ਸਾਡਾ ਪ੍ਰੋਜੈਕਟ ਫੀਜ਼ੀਬਲ ਹੈ, ਮਤਲਬ ਅਸੀਂ ਬਣਾ ਵੀ ਪਾਵਾਂਗੇ ਉਸ ਪ੍ਰੋਜੈਕਟ ਨੂੰ, ਸਾਡੇ ਕੋਲ ਇੰਨੀ ਲੇਬਰ ਹੈ ਉਸ ਕੰਮ ਨੂੰ ਪਰਫੋਰਮ ਕਰਨ ਦੇ ਲਈ, ਐਂਡ ਐਨਵਾਇਰਮੈਂਟ ਉਸ ਤਰ੍ਹਾਂ ਦਾ ਅਸੀਂ ਸੈਟਅਪ ਕਰ ਸਕਦੇ ਹਾਂ, ਪਲੱਸ ਜਿਸ ਤਰ੍ਹਾਂ ਦੀ ਮਸ਼ੀਨਰੀ ਚਾਹੀਦੀ ਉਹ ਸਾਨੂੰ ਅਵੇਲੇਬਲ ਹੋ ਜਾਏਗੀ ਜਦੋਂ ਅਸੀਂ ਪ੍ਰੋਜੈਕਟ ਬਣਾਉਣਾ ਹੈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦੇ ਕੁਐਸਚਨਸ ਹੈ ਉਹਨਾਂ ਦਾ ਆਂਸਰ ਫਾਈਂਡ ਆਊਟ ਕਰਨਾ ਹੁੰਦਾ ਫੀਜ਼ੀਬਿਲਿਟੀ ਐਨਾਲਿਸਿਸ ਦੇ ਵਿੱਚ। ਠੀਕ ਹੈ, ਹੁਣ ਇਨਪੁੱਟ ਐਨਾਲਿਸਿਸ ਦੇ ਵਿੱਚ ਆਉਂਦਾ ਹੈ ਕਿ ਜਿਹੜੀਆਂ ਅਸੀਂ ਇਨਪੁੱਟਸ ਪ੍ਰੋਵਾਈਡ ਕਰਨੀਆਂ, ਇਨਪੁੱਟ ਮੀਨਸ ਇੱਕ ਤਾਂ ਰੋ ਮਟੀਰੀਅਲ ਹੋਏਗਾ, ਪਾਵਰ ਸਪਲਾਈ ਹੋਏਗੀ, ਵਾਟਰ ਹੋਏਗਾ। ਠੀਕ ਹੈ, ਇਸ ਤੋਂ ਇਲਾਵਾ ਅਗਰ ਕਿਸੇ ਦੇ ਐਫਰਟਸ ਲੱਗ ਰਹੇ ਨੇ ਕੁਝ ਐਕਸਟਰਾ, ਲਾਈਕ ਟੈਕਨੋਲੋਜੀ ਯੂਜ਼ ਕਰ ਰਹੇ ਹੋ, ਤਾਂ ਉਸ ਟਾਈਮ 'ਤੇ ਜਿਹੜੇ ਬੰਦੇ ਨੂੰ ਟ੍ਰੇਨਿੰਗ ਲੈਣੀ ਪੈ ਰਹੀ ਹੈ ਉਹਦੇ ਲਈ ਉਹ ਵੀ ਇੱਕ ਇਨਪੁੱਟ ਐਨਾਲਿਸਿਸ 'ਚ ਆਉਂਦਾ। ਠੀਕ ਹੈ, ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਇਨਪੁੱਟ ਨੂੰ ਐਨਾਲਿਸਿਸ ਕਰਨ, ਠੀਕ ਹੈ, ਉਹ ਚੀਜ਼ ਵੀ ਅਸੀਂ ਡਿਟੇਲਡ ਪ੍ਰੋਜੈਕਟ ਰਿਪੋਰਟ 'ਚ ਦੱਸਣਾ ਹੈ ਕਿ ਅਸੀਂ ਜਦੋਂ ਐਨਾਲਿਸਿਸ ਕੀਤਾ ਇਨਪੁੱਟਸ ਨੂੰ ਤਾਂ ਮੇਰੀ ਇੰਨਾ ਰੋ ਮਟੀਰੀਅਲ ਲੱਗਾ ਏ, ਐਂਡ ਇੰਨੇ ਰੋ ਮਟੀਰੀਅਲ ਨੂੰ ਯੂਜ਼ ਕਰਕੇ ਇੰਨਾ ਪ੍ਰੋਡਕਟ ਬਣਦਾ। ਠੀਕ ਹੈ, ਪਲੱਸ ਇੰਨੀ ਪਾਵਰ ਸਪਲਾਈ ਉਹਨੂੰ ਚਾਹੀਦੀ ਹੈ ਉਸ ਰੋ ਮਟੀਰੀਅਲ ਨੂੰ ਪ੍ਰੋਡਕਟ ਦੇ ਵਿੱਚ ਚੇਂਜ ਹੋਣ ਦੇ ਲਈ। ਠੀਕ ਹੈ, ਨੈਕਸਟ ਹੈ ਟੈਕਨੋ ਇਕਨੋਮਿਕ ਐਨਾਲਿਸਿਸ। ਇਹਦੇ ਵਿੱਚ ਆਉਂਦਾ ਹੈ ਟੈਕਨੋਲੋਜੀ ਕਿਸ ਤਰ੍ਹਾਂ ਦੀ ਯੂਜ਼ ਕੀਤੀ ਹੈ, ਪਲੱਸ ਉਸ ਟੈਕਨੋਲੋਜੀ ਨੂੰ ਯੂਜ਼ ਕਰਨ ਦੇ ਲਈ ਕਿੰਨੇ ਇਕਨੋਮਿਕ ਐਫਰਟਸ ਲੱਗੇ। ਠੀਕ ਹੈ, ਫਾਈਨੈਂਸ਼ੀਅਲ ਐਨਾਲਿਸਿਸ ਦੇ ਵਿੱਚ ਆਉਂਦਾ ਹੈ ਕਿੰਨੀ ਸਾਡੀ ਕੋਸਟ ਲੱਗੀ, ਮਤਲਬ ਇਹਦੇ ਵਿੱਚ ਬੇਸਿਕਲੀ ਆਏਗਾ ਕਿ ਤੁਸੀਂ ਕਿੰਨਾ ਆਪਣਾ ਤੁਸੀਂ ਪੈਸੇ ਲਗਾਏ ਆ ਉਸ ਕੰਮ ਨੂੰ ਪਰਫੋਰਮ ਕਰਨ ਦੇ ਲਈ। ਠੀਕ ਹੈ, ਪਲੱਸ ਤੁਹਾਨੂੰ ਕਿੰਨਾ ਬੈਨੀਫਿਟ ਹੋਇਆ ਉਹਦੇ ਤੋਂ। ਲਾਈਕ ਅਗਰ ਤੁਸੀਂ ਕਹਿ ਰਹੇ ਹੋ, ਅਗਰ ਇੱਥੇ ਅਸੀਂ ਐਗਜ਼ਾਮਪਲ ਲੈ ਲੈਂਦੇ ਇੱਕ ਕਿ ਮੈਂ ਇੱਕ ਪ੍ਰੋਜੈਕਟ ਬਣਾਉਣਾ ਸੀ ਜਿਹਦੇ ਵਿੱਚ ਮੈਂ 5 rupees ਦਾ ਰੋ ਮਟੀਰੀਅਲ ਯੂਜ਼ ਕੀਤਾ। ਠੀਕ ਹੈ, ਪਲੱਸ 2 rupees ਉਹਦੇ 'ਤੇ ਪਾਵਰ ਸਪਲਾਈ ਯੂਜ਼ ਕੀਤੀ, ਐਂਡ 1 rupees ਦਾ ਵਾਟਰ ਯੂਜ਼ ਕੀਤਾ। ਠੀਕ ਹੈ, ਪਲੱਸ ਲੇਬਰ ਜਿਹੜੀ ਹੈ ਮੈਂ 5 rupees ਪ੍ਰੋਵਾਈਡ ਕੀਤੀ। ਮੈਂ ਪੈਸੇ ਬਹੁਤ ਘੱਟ ਲੈ ਰਹੀ ਹਾਂ ਤਾਂ ਕਿ ਤੁਹਾਨੂੰ ਕੈਲਕੂਲੇਸ਼ਨ ਦੇ ਵਿੱਚ ਈਜ਼ੀ ਹੋਵੇ। ਠੀਕ ਹੈ, 5 rupees ਰੋ ਮਟੀਰੀਅਲ, 2 rupees ਫੋਰ ਪਾਵਰ, 1 rupee ਫੋਰ ਵਾਟਰ, ਐਂਡ 5 rupees ਫੋਰ ਲੇਬਰ। ਠੀਕ ਹੈ, ਸੋ ਹੁਣ ਕੋਸਟ ਬੈਨੀਫਿਟ ਐਨਾਲਿਸਿਸ ਦੇ ਵਿੱਚ ਉਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਕਰਾਂਗੇ ਪਲੱਸ 5 to 1 and 5, ਟੋਟਲ ਹੋ ਗਏ 8 + 5 = 13। ਮੀਨਸ 13 rupees ਮੇਰੀ ਕੋਸਟ ਲੱਗੀ ਹੈ। ਹੁਣ ਮੈਂ ਬੈਨੀਫਿਟ ਕਿੱਦਾਂ ਲੈਣਾ ਉਸ ਪ੍ਰੋਡਕਟ ਤੋਂ? ਹੁਣ ਅਗਰ 13 rupees ਮੇਰੇ ਲੱਗ ਗਏ ਹੈ, ਸੋ ਮੈਨੂੰ ਚਾਹੀਦਾ ਹੈ ਕਿ ਮੈਂ ਉਸ ਚੀਜ਼ ਨੂੰ 15 ਦੇ ਆਸ ਪਾਸ ਵੇਚਾਂ। ਘੱਟੋ ਘੱਟ 2 rupees ਦਾ ਤਾਂ ਮੈਨੂੰ ਇੱਕ ਬੈਨੀਫਿਟ ਹੋਵੇ ਪਰ ਪੀਸ। ਠੀਕ ਹੈ, ਉਸ ਚੀਜ਼ ਨੂੰ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ 'ਚ ਕਰਾਂਗੇ ਕਿ ਅਗਰ ਮੈਂ ਪ੍ਰੋਡਕਟ 13 rupees ਦਾ ਬਣਾ ਰਹੀ ਹਾਂ, ਕੀ ਉਹਨੂੰ ਮੈਂ ਮਾਰਕੀਟ ਦੇ ਵਿੱਚ ਜਦੋਂ ਮੈਂ ਵੇਚਾਂ ਤਾਂ ਮੈਨੂੰ 2 rupees ਦਾ ਜ਼ਰੂਰ ਫਾਇਦਾ ਹੋ ਜਾਵੇ ਐਟਲੀਸਟ। ਠੀਕ ਹੈ, ਉਸ ਚੀਜ਼ ਨੂੰ ਮਾਰਕੀਟ ਐਨਾਲਿਸਿਸ ਨੇ ਚੈੱਕ ਕਰਨਾ ਕਿ ਮੈਨੂੰ ਹੋ ਜਾਏਗਾ ਜਾਂ ਨਹੀਂ। ਹੋ ਸਕਦਾ ਮਾਰਕੀਟ ਦੇ ਵਿੱਚ ਉਹ ਪ੍ਰੋਡਕਟ ਜਿਹੜਾ ਹੈ 20 rupees ਦਾ ਵਿਕਦਾ ਹੋਵੇ, ਫਿਰ ਅਸੀਂ ਮੈਕਸੀਮਮ ਪ੍ਰੋਫਿਟ ਹੋਏਗਾ। ਇਹ ਵੀ ਹੋ ਸਕਦਾ ਕਿ ਮਾਰਕੀਟ ਦੇ ਵਿੱਚ ਉਹ ਪ੍ਰੋਡਕਟ 10 rupees ਦਾ ਵਿਕਦਾ ਹੋਵੇ 13 rupees ਜਿਹੜਾ ਅਸੀਂ ਬਣਾਇਆ। ਠੀਕ ਹੈ, ਉਸ ਕੇਸ 'ਚ ਸਾਨੂੰ ਲੋਸ ਵੀ ਹੋ ਸਕਦਾ। ਉਹ ਚੀਜ਼ ਨੂੰ ਵੀ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ ਵਿੱਚ ਡਿਫਾਈਨ ਕਰਨਾ, ਮਾਰਕੀਟ ਐਨਾਲਿਸਿਸ ਦੀ ਰਿਪੋਰਟ ਦੇਖ ਕੇ। ਠੀਕ ਹੈ, ਪ੍ਰੋਜੈਕਟ ਡਿਜ਼ਾਈਨ ਐਂਡ ਨੈਟਵਰਕ ਐਨਾਲਿਸਿਸ। ਹੁਣ ਪ੍ਰੋਜੈਕਟ ਜਦੋਂ ਅਸੀਂ ਬਣਾਇਆ ਤਾਂ ਉਸ ਟਾਈਮ 'ਤੇ ਕਿਹੜੇ ਕਿਹੜੇ ਸਟੈਪਸ ਯੂਜ਼ ਕੀਤੇ ਆ ਉਸ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਨ ਦੇ ਲਈ, ਐਂਡ ਕਿਸ ਕਿਸ ਪਰਸਨ ਨੇ ਕਿਸ ਤਰੀਕੇ ਨਾਲ ਰੋਲ ਪਲੇ ਕੀਤਾ, ਉਹ ਸਾਰਾ ਦਾ ਸਾਰਾ ਕੰਮ ਪ੍ਰੋਜੈਕਟ ਡਿਜ਼ਾਈਨ ਐਂਡ ਨੈਟਵਰਕ ਐਨਾਲਿਸਿਸ ਦੇ ਵਿੱਚ ਆਉਂਦਾ। ਠੀਕ ਹੈ, ਮੈਨੇਜਰੀਅਲ ਐਨਾਲਿਸਿਸ ਵਿੱਚ ਆਉਂਦਾ ਹੈ ਕਿ ਕਿਸ ਤਰੀਕੇ ਨਾਲ ਟੀਮ ਨੂੰ ਮੈਨੇਜ ਕੀਤਾ ਅਸੀਂ ਉਸ ਕੰਮ ਨੂੰ ਪਰਫੋਰਮ ਕਰਨ ਦੇ ਲਈ, ਕਿਹੜੇ ਕਿਹੜੇ ਪਰਸਨ ਨੇ ਕਿਸ ਕਿਸ ਪਰਸਨ ਦੇ ਨਾਲ ਲਿੰਕ ਬਣਾਏ, ਐਂਡ ਉਸ ਕੰਮ ਨੂੰ ਪਰਫੋਰਮ ਕਰਨ ਦੇ ਲਈ ਸਾਡੀ ਹੈਲਪ ਕੀਤੀ। ਠੀਕ ਹੈ, ਉਹ ਆਏਗਾ ਮੈਨੇਜਮੈਂਟ ਦੇ ਅੰਡਰ ਸਾਰਾ ਸਾਰਾ ਮੈਨੇਜਰੀਅਲ ਐਨਾਲਿਸਿਸ। ਐਂਡ ਲਾਸਟ ਹੈ ਮਾਰਕੀਟ ਐਨਾਲਿਸਿਸ। ਇਹਦੇ ਵਿੱਚ ਮਾਰਕੀਟ ਸਰਵੇ ਕਰਨਾ ਹੁੰਦਾ ਸੀ ਕਿ ਮਾਰਕੀਟ ਦੇ ਵਿੱਚ ਉਸ ਚੀਜ਼ ਦੀ ਡਿਮਾਂਡ ਸੀ ਜਾਂ ਨਹੀਂ, ਜਾਂ ਅਸੀਂ ਹੀ ਐਵੇਂ ਹੀ ਬਣਾ ਦਿੱਤਾ ਪ੍ਰੋਜੈਕਟ ਆਪਣਾ। ਠੀਕ ਹੈ, ਐਂਡ ਅਗਰ ਡਿਮਾਂਡ ਹੈ ਤਾਂ ਉਹਨੂੰ ਸਹੀ ਕੋਸਟ 'ਤੇ ਵੇਚਣਾ ਵੀ ਹੈ ਮਾਰਕੀਟ ਐਨਾਲਿਸਿਸ ਦੇ ਵਿੱਚ। ਠੀਕ ਹੈ, ਉਸ ਵੇਚਣ ਤੋਂ ਬਾਅਦ ਅਸੀਂ ਦੱਸਦੇ ਹਾਂ ਕਿ ਮਾਰਕੀਟ ਦੇ ਐਨਾਲਿਸਿਸ ਤੋਂ ਬਾਅਦ ਸਾਨੂੰ ਇਹ ਪਤਾ ਲੱਗਾ ਕਿ ਮਾਰਕੀਟ ਦੇ ਵਿੱਚ ਇਸ ਚੀਜ਼ ਦੀ ਡਿਮਾਂਡ ਕਿੰਨੀ ਕੁ ਹੈਗੀ ਹੈ, ਐਂਡ ਕਿੰਨਾ ਕੁ ਸਾਨੂੰ ਬੈਨੀਫਿਟ ਹੋ ਸਕਦਾ ਅੱਗੇ ਹੋਰ ਇਹਦਾ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਡਿਟੇਲਡ ਪ੍ਰੋਜੈਕਟ ਰਿਪੋਰਟ, ਮਤਲਬ ਇੰਨੇ ਪ੍ਰੋਜੈਕਟ ਦੇ ਹਰ ਇੱਕ ਪਹਿਲੂ ਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਨਾ।
ठीक है जी, यही सी साडा अज दा लैक्चर। 5 मार्क्स लिए क्वेश्चन बहुत इंपॉर्टेंट है, 10 मार्क्स के भी कई बार पूछा जा सकता है, ठीक है। प्लस प्रोजेक्ट रिपोर्ट एक यहो जहा पार्ट है जो थोड़ी फुल लाइफ यूज हो सकता है किसी भी फील्ड के, चाहे तुम सोफ्टवेयर सोफ्टवेयर या हार्डवेयर का फील्ड ले लो, मतलब इंजीनियरिंग का फील्ड लो, चाहे तुम किसी होर काम के भी जाना चाहते हो, एक एंटरप्रेन्योर बना के अपनी फैक्ट्री अपनी कंपनी अपना बिजनेस स्टार्ट करना चाहते हो, तो उस टाइम पर भी प्रोजेक्ट रिपोर्ट्स हमेशा बनदियां ही रहिंदियां ने। हुण किस तरीके नाल बनानी है उस चीज़ नूं समझना बहुत जरूरी है, ठीक है जी। इस करके इस टॉपिक नूं GSED दे विच इनकलूड किया गया, ठीक है क्लास। इफ यू हैव एनी टाइप ऑफ डाउट्स और क्वरीज यू कैन कमेंट इन कमेंट सैक्शन। थैंक यू क्लास।